वाहिगुरु जी का खालसा वाहिगुरु जी की फतेह। कौमी आवाज के उत्ते तुहाडा सब का बहुत बहुत स्वागत है। अज आप गलबात करांगे मणिपुर दे विच जो बीते दिनों दे विच घटनावां सामने आईयां ने, जिस तरीके दे नाल बीबियां दी बेपती हुई 4 मई नूं, ते इह घटना बाहर आउंदी आ जाके 19 जुलाई नूं, जदों ट्विटर दे उत्ते इन्हां बीबियां जिहड़ी फोटो आ जां वीडियो आ उह वायरल हुंदी आ। हिंदुस्तान दे विच अजिहियां घटनावां कोई नवीं गल नहीं, इन्हां दा एक बहुत पुराना इतिहास आ। चाहे तुसीं 47 दी गल करो, चाहे 1984 दी गल करो, ते चाहे गुजरात दी गल करो, अजिहियां घटनावां जिथे जिथे भी जिहड़े लोक ने उह अपने हक्कां हकूकां लई जूझ रहे ने, जां कह लो जिहड़े सत्ता दे नाल टकराव दे विच ने, उत्थे अजिहियां घटनावां दा उहनां नूं सामना करना पैंदा। हिंदुस्तान इस वेले दुनिया भर के आपदे आप मोहरी लोकतंत्रक देश के तौर के उत्ते स्थापित करने के लिए हर तरह का प्रापोगंडा, हर तरह की मशीनरी की वरतों जी कर रहा। प्रधानमंत्री नरेंद्र मोदी वालों दुनिया भर के दौरे किए जा रहे हैं, तो उन्होंने दौरिया का प्रचार आ जोड़ा वो बड़े रूप के हिंदुस्तान का मीडिया, गोदी मीडिया, सोशल मीडिया हर तरीके करता, तो तरह तरह दलों ने जीडिया वो आपका यानी कि कह लो एक एजेंडा वा जोड़ा एक उन्हों का आपका हिंदुता वा उन्होंने बेचने के लिए वरत्या जाता। मेरे नाल इस विषय के उत्ते गलबात करने के लिए साढ़े वीर ते कौमी आवाज दे ही साढ़े बुलारे भाई सुखजीत सिंह जी पर तो जुड़े ने, उन्होंने प्रोग्राम के पहला जी आया कहने फिर अगे ये गल करते हैं। सरदार सुखजीत सिंह जी बहुत बहुत स्वागत है जी थोड़ा। हाँ जी सरविंदर सिंह जी, वाहेगुरू जी का खालसा वाहेगुरू जी की फतेह जी। वाहेगुरू जी का खालसा वाहेगुरू जी की फतेह। सुखजीत सिंह, मणिपुर दीयां घटनावां ने जिहड़ियां कि ट्विटर दे उत्ते 19 जुलाई नूं वायरल हो जांदियां ने जी, दुनिया भर दे विच एक चर्चा जिहड़ी आ छिड़ी आ। तुहाडा मुढ़ला प्रतिकर्म, तुसीं क्योंकि राजसी तौर दे उत्ते हिंदुस्तान दे ताने वाले नूं समझदे हो, एक विचार रखदे हो, पंजाब नाल जुड़े हो, पंजाब दा एक लंबा इतिहास आ जिहड़ा दिल्ली दे नाल ते दिल्ली दी हुकूमत दे नाल रिहा ते अज वी है, तुसीं इन्हां घटनावां नूं जदों देखदे हो ते की तुहाडा जिहड़ा प्रतिकर्म है इहदे उत्ते की आ? हाँ जी सुरविंदर सिंह जी, जदों जदों भी ऐसिया घटनावां हिंदुस्तान दे विच वापरदियां ने, खास करके बीबियां दे उत्ते जिहड़े हो रहे जुल्म नूं लैके, उदों उदों ही सिख जिहड़े ने उह अपने इतिहास दे विच झाती मारदे ने। जिहड़ा उहनां दा इक गौरवमई फलसफा आ जिस दे विच बीबियां नूं बहुत इक सत्कार योग जिहड़ा स्थान उह दित्ता गया आ। किसे भी देश कौम जां कह लो किसे भी समाज दी जिहड़ी पछाण आ वो इस गल तो भी बनती है कि वह बीबिया की दर्जा देंगे ने अपने फलसफे दे विच, जा अपने इतिहास दे विच, जा अपनी समझ दे विच, जा आपां जदों भी ये घटना वापरती, इसे करके आपां नूं एक गौरवमई इतिहास अपना याद आ जाता है, क्योंकि ऐसिया घटनावां दा सिखां ने बहुत वार इंसाफ भी किया आ, तो बहुत सारे जिहड़े ऐसिया घटनावां इतिहास च वापरियां जदों सिखां दे कोल लोक फरियाद लैके आउंदे रहे ने, चाहे गुरु काल होवे चाहे 18वीं सदी होवे। तो सिख फलसफे दे विच बीबियां दा इक बहुत उच्चा सुच्चा स्थान आ, जितों गुरु नानक साहिब जी तों शुरू हो जांदा, जदों गुरु नानक साहिब जी ने कहता सी सो क्यों मंदा आखिए जित जम्मे राजान। पर जिहड़ा जमुना पार दा इतिहास रहा आ जां उन्हां दे मिथिहासिक ग्रंथ है, वह बीबियां दे प्रति कोई बहुत ज़्यादा वधिया सोच नहीं रखते, जिहदा कारण है कि इहो जिहियां घटनावां वापरदियां ने। पर गुरु नानक साहिब जी ने बराबर दा इक दर्जा दित्ता आ, जां इह कह लईए कि गुरु नानक साहिब जिहड़ा प्रकाश होया सब तों पहलां जिहड़े दर्शन ने उह दाई दौलत दौलतां होवे जां दाई तुलसां होवे, जां सब तों पहलां जिहड़ी समझ बणी गुरु नानक साहिब जी प्रति कि इह इक परमात्मा दा रूप ने, उह भैण नानकी जी जां बेबे नानकी वी आपां कह दिंदे आ उहनां दी ही बणी ਦੀ ਹੈ ਨਾ। ਤੇ ਪੰਚਮ ਪਾਤਸ਼ਾਹ ਨੇ ਫਿਰ ਇੱਕ ਬਹੁਤ ਉੱਚਾ ਦਰਜਾ ਦਿੱਤਾ ਜਿੱਥੇ ਉਹਨਾਂ ਨੇ ਕਹਿਤਾ 32 ਸੁਲੱਖਣੀ ਸੱਚ ਸਤੰਤ ਪੂਤ ਆਗਿਆਕਾਰੀ ਸੁਗੜ ਸਰੂਪ, ਕਿ ਜਿਹੜੀ ਇਸਤਰੀ ਆ ਉਹਦੇ ਵਿੱਚ 32 ਗੁਣ ਜਿਹੜੇ ਨੇ ਗੁਰੂ ਅਰਜਨ ਸਾਹਿਬ ਜੀ ਨੇ ਜਿਹੜੇ ਦੱਸੇ ਨੇ ਹੈ ਨਾ। ਸੋ ਇਸ ਕਰਕੇ ਜਿੰਨੇ ਵੀ ਐਸੇ ਕੇਸ ਗੁਰੂ ਕਾਲ ਦੇ ਵਿੱਚ ਆਏ ਨੇ ਜਾਂ 18ਵੀਂ ਸਦੀ, ਈਵਨ ਕਿ ਸਰਦਾਰ ਹਰੀ ਸਿੰਘ ਨਲੂਏ ਦੇ ਪਾਸ ਵੀ ਕੁਝ ਕੇਸ ਐਸੇ ਆਏ ਜਿਹਦੇ ਵਿੱਚ ਬਲਾਤਕਾਰ ਜਾਂ ਬੀਬੀਆਂ ਦੇ ਨਾਲ ਜਿਹੜੀ ਬਦਸਲੂਕੀ ਹੋਈ ਸੀ, ਉੱਥੇ ਸਾਰੇ ਨੂੰ ਇਹਨਾਂ ਨੇ ਮੌਤ ਦੀ ਸਜ਼ਾ ਦਿੱਤੀ ਆ। ਤੋ ਸਿੱਖ ਹਮੇਸ਼ਾ ਹੀ ਇਸ ਪੱਖ ਤੋਂ ਜਿਹੜਾ ਹੈ ਨਾ ਇਹ ਇਨਸਾਫ਼ ਕਰਦੇ ਆਏ ਨੇ, ਪਰ ਇਸ ਵੇਲੇ ਜੋ ਹਿੰਦੁਸਤਾਨ ਦੇ ਹਾਲਾਤ ਬਣੇ ਹੋਏ ਨੇ
ਉਹ ਜਦੋਂ ਵੀ ਐਸੀਆਂ ਘਟਨਾਵਾਂ ਵਾਪਰਦੀਆਂ ਨੇ, ਈਵਨ ਕਿ ਆਪਣੇ ਨਾਲ ਖੁਦ ਸਿੱਖਾਂ ਦੇ ਨਾਲ ਐਸੀਆਂ ਘਟਨਾਵਾਂ 47 ਤੋਂ ਬਾਅਦ ਵਾਪਰੀਆਂ ਨੇ, ਅਤੇ ਉੱਥੇ ਆਪਣਾ ਇੱਕ ਤਿੱਖਾ ਪ੍ਰਤੀਕਰਮ ਹੁੰਦਾ ਹੈ, ਆਪਾਂ ਇੱਕ ਵਿਰੋਧ ਕਰਦੇ ਹਾਂ, ਜਿੰਨਾ ਵਿਰੋਧ ਸਿੱਖਾਂ ਵੱਲੋਂ ਕੀਤਾ ਜਾਂਦਾ ਐਸੀਆਂ ਘਟਨਾਵਾਂ ਦਾ, ਚਾਹੇ ਉਹ ਦਿੱਲੀ ਦੇ ਵਿੱਚ ਬਲਾਤਕਾਰ ਦੇ ਕੇਸ ਹੋਣ, ਚਾਹੇ ਆ ਪਿਛਲੇ ਮਹੀਨਿਆਂ ਦੇ ਵਿੱਚ ਪਹਿਲਵਾਨਾਂ ਵੱਲੋਂ ਜਿਹੜੇ ਨੇ ਉਹ ਪ੍ਰੋਟੈਸਟ ਕੀਤੇ ਗਏ ਨੇ, ਉਹਨਾਂ ਦੇ ਨਾਲ ਵੀ ਜਿਹੜੀ ਬਦਸਲੂਕੀ ਹੋਈ ਆ, ਇਹ ਸਾਰਿਆਂ ਦਾ ਹੀ ਇੱਕ ਜੇ ਕਲੈਕਟਿਵਲੀ ਆਪਾਂ ਸਮਝ ਰੱਖੀਏ ਤੇ ਸਿੱਖਾਂ ਵੱਲੋਂ ਹੀ ਸਭ ਤੋਂ ਵੱਧ ਪ੍ਰਤੀਕਰਮ ਜਿਹੜਾ ਆ ਉਹ ਦਿੱਤਾ ਜਾਂਦਾ ਆ ਵੀ ਇਹ ਬਹੁਤ ਗਲਤ ਹੋ ਰਿਹਾ। ਬਹੁਤ ਸਾਰੇ ਕੇਸਾਂ ਦੇ ਵਿੱਚ ਸਿੱਖਾਂ ਨੂੰ ਨਿਹਾ ਦਾ ਨਾਰਾ ਮਾਰਦੇ ਨੇ ਤੇ ਉਹਨਾਂ ਦੀ ਵੱਧ ਤੋਂ ਵੱਧ ਮਦਦ ਕਰਨ ਦੀ ਕੋਸ਼ਿਸ਼ ਕਰਦੇ ਨੇ, ਪਰ ਇਹ ਠੀਕ ਆ ਕਿ ਸਿੱਖਾਂ ਦੇ ਅੱਜ ਜਿਹੜੇ ਹਾਲਾਤ ਨੇ ਉਹ ਉਸ ਰੂਪ 'ਚ ਨਹੀਂ ਹੈਗੇ ਕਿ ਆਪਾਂ ਇਨਸਾਫ ਕਰ ਸਕੀਏ, ਕਿਉਂਕਿ ਆਪਣੇ ਕੋਲ ਇੱਕ ਜਿਹੜਾ ਰਾਜ ਉਹ ਨਹੀਂ ਹੈਗਾ, ਪਰ ਆਪਾਂ ਹਮੇਸ਼ਾ ਇੱਕ ਹਮਦਰਦੀ ਰੱਖਦੇ ਹਾਂ ਜਾਂ ਇਹਨੂੰ ਆਪਾਂ ਹਮੇਸ਼ਾ ਹੀ ਇੱਕ ਵੱਧ ਤੋਂ ਵੱਧ ਆਪਾਂ ਜਿਹੜੀ ਕੋਸ਼ਿਸ਼ ਹੁੰਦੀ ਆ ਕਿ ਇਹਦੇ ਉੱਤੇ ਜਿਹੜੀ ਆ ਜਿਹੜੇ ਨਿਤਾਣੇ ਨੇ ਜਾਂ ਜਿਹੜੇ ਪੀੜਿਤ ਧਿਰ ਆ ਉਹਦੇ ਨਾਲ ਜਿਹੜੀ ਆ ਨਾ ਖੜਿਆ ਜਾਵੇ। ਜੇ ਆਪਾਂ 18ਵੀਂ ਸਦੀ ਦਾ ਇਤਿਹਾਸ ਵੀ ਦੇਖੀਏ ਤਾਂ ਅਬਦਾਲੀ ਦੇ ਵੇਲੇ ਜਿਹੜੇ ਰਾਜੇ ਰਜਵਾੜੇ ਸੀਗੇ ਉਹ ਸਾਰੇ ਚੁੱਪ ਕਰ ਗਏ ਸੀਗੇ ਜਦੋਂ ਜਮਨਾ ਪਾਰ ਤੋਂ ਬੱਚੀਆਂ ਚੁੱਕ ਕੇ ਅਫਗਾਨਿਸਤਾਨ ਵੱਲ ਨੂੰ ਜਾਂ ਗਜਨੀ ਦੇ ਬਾਜ਼ਾਰਾਂ 'ਚ ਲੈ ਕੇ ਜਾਈਆਂ ਜਾਂਦੀਆਂ ਸੀ, ਹੈ ਨਾ। ਤਾਂ ਉਹਨਾਂ ਦੀਆਂ ਜਿਹੜੀਆਂ ਚੀਕਾਂ ਨੇ ਉਹ ਜਮਨਾ ਪਾਰ ਕੋਈ ਨਹੀਂ ਸੀ ਸੁਣਦਾ, ਪਰ ਜਦੋਂ ਹੀ ਸਤਲੁਜ ਲੰਘਦੇ ਸੀਗੇ ਅਬਦਾਲੀ ਦਾ ਲਕਸ਼ਰ, ਉਹ ਉੱਥੇ ਫਿਰ ਸਿੱਖ ਜਿਹੜੇ ਸੀ ਉਹ ਬੀਬੀਆਂ ਦੀਆਂ ਚੀਕਾਂ ਸੁਣਦੀਆਂ ਸੀਗੀਆਂ। ਤਾਂ ਉਹ ਜਿੱਦਾਂ ਹੁਣ ਨਵੀਆਂ ਕਿਤਾਬਾਂ ਵੀ ਲਿਖੀਆਂ ਜਾ ਰਹੀਆਂ ਉਹਦੇ ਵਿੱਚ ਵੀ ਜਿਹੜੇ ਨੌਜਵਾਨ ਨੇ ਜਿਹੜਾ ਆਪਣਾ ਇਤਿਹਾਸ ਲਿਖ ਰਹੇ ਨੇ ਉਹ ਕਹਿੰਦੇ ਨੇ ਵੀ ਇਹਦੇ ਦੋ ਕਾਰਨ ਨੇ। ਇੱਕ ਤਾਂ ਇੰਝ ਲੱਗਦਾ ਆ ਕਿ ਜਿਹੜੀਆਂ ਉਹ ਬੀਬੀਆਂ ਸੀ ਜਿਹੜੀਆਂ ਜਮਨਾ ਪਾਰ ਚੁੱਕੀਆਂ ਜਾਂਦੀਆਂ ਸੀ ਉਹ ਸਤਲੁਜ ਪਾਰ ਹੋਣ ਤੋਂ ਪਹਿਲਾਂ ਚੀਕਾਂ ਹੀ ਨਹੀਂ ਸੀ ਮਾਰਦੀਆਂ, ਉਹਨਾਂ ਨੂੰ ਪਤਾ ਸੀ ਵੀ ਸਾਰੇ ਰਜਵਾਰੇ ਜਾਂ ਰਾਜੇ ਜਿਹੜੇ ਨੇ ਉਹ ਬੋਲੇ ਹੋ ਗਏ ਆ, ਉਹਨਾਂ ਨੇ ਸਾਡੀ ਸੁਣਨੀ ਨਹੀਂ ਆ, ਉਹ ਡਰ ਗਏ ਆ, ਅਤੇ ਜਾਂ ਕਹਿੰਦੇ ਸੀ ਵੀ ਉਹ ਚੀਕਾਂ ਮਾਰਦੀਆਂ ਸੀ ਪਰ ਉਹਨਾਂ ਦੀ ਇੱਕ ਸੁਣਦਾ ਨਹੀਂ ਸੀਗਾ। ਤਾਂ ਆਪਣੇ 'ਤੇ ਬਹੁਤ ਸਾਰੀਆਂ ਐਸੀਆਂ ਉਦਾਹਰਨਾਂ ਮਿਲਦੀਆਂ ਨੇ, ਸਰਦਾਰ ਜੱਸਾ ਸਿੰਘ ਆਹਲੂਵਾਲੀਆ, ਸਰਦਾਰ ਹਰੀ ਸਿੰਘ ਭੰਗੀ ਹੋਣਾਂ ਦੀਆਂ, ਸਰਦਾਰ ਚੜ੍ਹਤ ਸਿੰਘ ਹੋਣਾਂ ਦੀਆਂ, ਜਦੋਂ ਇਹਨਾਂ ਬੱਚੀਆਂ ਦੇ ਨਾਲ ਇਨਸਾਫ ਜਿਹੜਾ ਉਹ ਸਿੱਖਾਂ ਨੇ ਕੀਤਾ ਆ। ਅਤੇ ਹੁਣ ਜਦੋਂ ਐਸੀਆਂ ਘਟਨਾਵਾਂ ਭਾਰਤ ਭਰ ਦੇ ਵਿੱਚ ਵਾਪਰ ਰਹੀਆਂ ਨੇ, ਪਿਛਲੇ ਸਾਲ ਬਿਲਕਿਸ ਬਾਨੋ ਵਾਲਾ ਕੇਸ ਵੀ ਜਦੋਂ ਹੋਇਆ ਉਦੋਂ ਵੀ ਸਭ ਤੋਂ ਵੱਧ ਹਾ ਦਾ ਨਾਰਾ ਜਿਹੜਾ ਸਿੱਖਾਂ ਨੇ ਮਾਰਿਆ, ਈਵਨ ਕਿ ਗੁਜਰਾਤ ਦੇ ਵਿੱਚ ਵੀ ਉਹਨਾਂ ਉਹਨੂੰ ਜਿਹੜੀ ਆ ਹਮਦਰਦੀ ਨਹੀਂ ਮਿਲੀ ਜਿੰਨੀ ਸਿੱਖਾਂ ਵੱਲੋਂ ਦਿੱਤੀ। ਤੋ ਇਹ ਆਪਣੇ ਲਹੂ ਦੇ ਵਿੱਚ ਆ, ਇਹ ਆਪਣੀ ਸੱਭਿਅਤਾ ਦਾ ਕਹਿ ਲਓ ਵੀ ਇੱਕ ਅਸਰ ਆ ਆਪਣੇ ਉੱਤੇ, ਜਾਂ ਜਿਹੜਾ ਆਪਣਾ ਇਤਿਹਾਸ ਆ ਉਹ ਬਾਰ ਬਾਰ ਆਪਣੀਆਂ ਰਗਾਂ 'ਚੋਂ ਬੋਲਦਾ ਆ, ਇਹ ਉਹਦਾ ਹੀ ਇੱਕ ਜਿਹੜਾ ਹੈਗਾ ਆ। ਇਸੇ ਕਰਕੇ ਪੰਜਾਬ ਦੇ ਵਿੱਚ ਐਸੀਆਂ ਘਟਨਾਵਾਂ ਬਿਲਕੁਲ ਬਹੁਤ ਘੱਟ ਹੁੰਦੀਆਂ ਨੇ ਜਾਂ ਸਿੱਖਾਂ ਵੱਲੋਂ ਤਾਂ ਬਿਲਕੁਲ ਨਹੀਂ ਹੁੰਦੀਆਂ, ਪਰ ਜਮਨਾ ਪਾਰ ਇਹ ਘਟਨਾਵਾਂ ਦਾ ਅਕਸਰ ਹੀ ਵਾਧਾ ਹੋ ਰਿਹਾ, 2014 ਤੋਂ ਬਾਅਦ ਲਗਾਤਾਰ ਇਹ ਵੱਧ ਰਹੀਆਂ ਨੇ। ਸੋ ਇਹ ਗੱਲ ਹੈਗੀ ਆ ਕਿ ਆਪਣਾ ਜਿਹੜਾ ਇਤਿਹਾਸ ਆ ਉੱਥੋਂ ਸਿੱਖਾਂ ਦੀ ਜਿਹੜੀ ਆ ਬਾਰ ਬਾਰ ਆਪਾਂ ਨੂੰ ਯਾਦ ਆਉਂਦੀ ਜਦੋਂ ਐਸੀਆਂ ਘਟਨਾਵਾਂ ਵਾਪਰਦੀਆਂ ਨੇ। ਸੁਖਜੀਤ ਸਿੰਘ ਜੀ, ਤੁਸੀਂ ਇਤਿਹਾਸ ਦੇ ਹਵਾਲੇ ਨਾਲ ਗੱਲ ਕੀਤੀ ਆ, ਆਪਾਂ ਇਤਿਹਾਸ ਤੋਂ ਤੁਸੀਂ ਯਾਦ ਕਰਵਾਇਆ ਦੁਆਰਾ ਸਾਰਿਆਂ ਨੂੰ, ਜਾਣੀ ਕਿ ਜੋ ਆਪਣਾ ਪੁਰਾਤਨ ਵਿਰਸਾ ਵਾ, ਜੋ ਵਿਕਾਸ ਦਾ, ਆਪਾਂ ਇਸ ਘਟਨਾ ਦੇ ਉੱਤੇ ਆ ਜਾਈਏ ਜਿਹੜੀ ਘਟਨਾ ਦੀ ਆਪਾਂ ਅੱਜ ਗੱਲ ਕਰ ਰਹੇ ਹਾਂ ਜੀ। ਤੁਸੀਂ ਦੇਖੋ 4 ਮਈ ਨੂੰ ਇਹ ਘਟਨਾ ਹੁੰਦੀ ਆ ਜੀ, 3 ਮਈ ਨੂੰ ਮਨੀਪੁਰ ਦੇ ਪਹਿਲਾਂ ਜਿਹੜੇ ਉਹ ਖਿੱਤਾ ਵਾ ਜਿਹਨੂੰ ਆਪਾਂ ਨੌਰਥ ਈਸਟ ਸਟੇਟਸ ਕਹਿੰਦੇ ਹਾਂ, ਆਪਾਂ ਨੂੰ ਸਾਰਿਆਂ ਨੂੰ ਪਤਾ ਕਿ ਉਹਨਾਂ ਸਾਰਿਆਂ ਖਿੱਤਿਆਂ ਦੇ ਵਿੱਚ ਜਿਹੜੇ ਲੋਕ ਨੇ ਉਹ ਉਹਨਾਂ ਖਿੱਤਿਆਂ ਦੇ ਮੂਲ ਵਾਸੀ ਨੇ, ਤੇ ਉਹਨਾਂ ਦੇ ਵਿੱਚੋਂ ਜਿਹੜਾ ਉਹਨਾਂ ਦਾ ਹਿੰਦੁਸਤਾਨ ਦੇ ਵਿੱਚ ਰਲੇਵਾਂ ਵਾ ਉਹਨੂੰ ਲੈ ਕੇ ਵੱਖ ਵੱਖ ਸੂਬਿਆਂ ਦੇ ਵਿੱਚ, ਚਾਹੇ ਉਹ ਮਨੀਪੁਰ ਹੋਵੇ, ਚਾਹੇ ਉਹ ਮਿਜ਼ੋਰਮ ਹੋਵੇ, ਚਾਹੇ ਉਹ ਤ੍ਰਿਪੁਰਾ ਹੋਵੇ, ਜਿੰਨੇ ਵੀ ਇਹ, ਇਹਨਾਂ ਸਾਰਿਆਂ ਦੇ ਵਿੱਚ ਸੰਘਰਸ਼ ਆ ਜਿਹੜਾ ਉਹ ਚੱਲਦਾ ਰਹਿੰਦਾ ਕਿਸੇ ਨਾ ਕਿਸੇ ਰੂਪ ਦੇ ਵਿੱਚ ਜੀ ਜੀ। ਤੇ ਇੱਕ ਤਾਂ ਗੱਲ ਉਹ ਆ, ਦੂਜਾ ਜਿਹੜੇ ਉੱਥੇ ਇਹ ਉੱਥੋਂ ਦੇ ਜਿਹੜੇ ਵਾਸੀ ਨੇ, ਮੂਲ ਵਾਸੀ ਨੇ ਜਿਹੜੇ ਉੱਥੋਂ ਦੇ, ਹੁਣ ਉਹਨਾਂ ਦੇ ਵਿੱਚ ਵੀ ਇੱਕ ਜਿਹੜੀ ਸਫਬੰਦੀ ਆ ਇਸ ਘਟਨਾ ਨੂੰ ਲੈ ਕੇ ਦੇਖਣ ਨੂੰ ਸਾਹਮਣੇ ਆਈ ਆ। ਹੁਣ ਜਿਹੜਾ ਉੱਥੇ ਭਾਈਚਾਰਾ ਬਹੁ ਗਿਣਤੀ ਦੇ ਵਿੱਚ ਆ ਉਹ, ਜੇ ਮੈਂ ਗਲਤ ਨਾ ਕਹਿ ਰਿਹਾ ਹੋਵਾਂ ਤਾਂ ਮੈਂ ਤਈ ਭਾਈਚਾਰਾ ਬੋਲਣ ਦੇ ਵਿੱਚ ਥੋੜ੍ਹਾ ਬਹੁਤਾ ਫਰਕ ਹੋ ਸਕਦਾ, ਉਹਨੂੰ ਤੁਸੀਂ ਦਰੁਸਤ ਕਰ ਦਿਓ, ਤੇ ਉਹਦੇ ਵੱਲੋਂ ਜਾਂ ਉਹਨਾਂ ਦੇ ਵਿਅਕਤੀਆਂ ਵੱਲੋਂ ਇਹਨਾਂ ਬੀਬੀਆਂ ਦਾ ਜਿਹੜਾ ਵਾ ਬਲਾਤਕਾਰ ਕੀਤਾ ਗਿਆ ਤੇ ਉਹਨਾਂ ਨੂੰ ਜਾਣੀ ਕਿ ਇਸ ਢੰਗ ਦੇ ਨਾਲ ਜਲੀਤ ਕੀਤਾ ਗਿਆ, ਨੰਗਿਆਂ ਕਰਕੇ ਜਲੂਸ ਦੇ ਰੂਪ ਦੇ ਵਿੱਚ ਲਿਜਾਇਆ ਗਿਆ, ਉਹਨਾਂ ਦੀ ਕੁੱਟਮਾਰ ਕੀਤੀ ਗਈ, ਉਹਨਾਂ ਦੇ ਪਰਿਵਾਰ ਦੇ ਜੀ ਜੇ ਰੋਕਣ ਦਾ ਯਤਨ ਕਰ ਦਿੱਤੇ ਉਹਨਾਂ ਨੂੰ ਮਾਰ ਦਿੱਤਾ ਜਾਂਦਾ। 3 ਮਈ ਨੂੰ ਉਸ ਸੂਬੇ ਦੇ ਵਿੱਚ ਜਿਹੜੀ ਗੜਬੜ ਆ ਉਹ ਸ਼ੁਰੂ ਹੁੰਦੀ ਆ, ਜਾਂ ਕਹਿ ਲਓ ਹਿੰਸਾ ਸ਼ੁਰੂ ਹੁੰਦੀ ਆ 4 ਮਈ ਦੀ ਇਹ ਘਟਨਾ। 3 ਮਈ ਦੀ ਜਦੋਂ ਹਿੰਸਾ ਸ਼ੁਰੂ ਹੁੰਦੀ ਆ, ਉਦੋਂ ਪਹਿਲਾਂ ਇੱਕ ਖਬਰ ਜਿਹੜੀ ਆ ਉੱਥੇ ਮਨਘੜਤ ਸੋਸ਼ਲ ਮੀਡੀਆ ਦੇ ਉੱਤੇ ਪ੍ਰਚਾਰੀ ਜਾਂਦੀ ਆ, ਜਿਹਦੇ ਵਿੱਚ ਇੱਕ ਦਿੱਲੀ ਦੀ ਪੁਰਾਣੀ ਫੋਟੋ ਲਾ ਕੇ ਇੱਕ ਬੀਬੀ ਦੀ, ਇਹ ਪ੍ਰਚਾਰਿਆ ਜਾਂਦਾ ਵੀ ਇਹ ਬੀਬੀ ਜਿਹੜੀ ਆ ਜਿਹੜਾ ਉੱਥੇ ਦਾ ਮੁੱਖ ਭਾਈਚਾਰਾ ਮੈਂ ਤਾਈ ਉਹਦੇ ਨਾਲ ਸੰਬੰਧਿਤ ਸੀਗੀ, ਤੇ ਇਹਦਾ ਕੁੱਕੀ ਭਾਈਚਾਰੇ ਦੇ ਲੋਕਾਂ ਨੇ ਇਹਦੀ ਇੱਜ਼ਤ ਬੇਆਬਰੂ ਕੀਤੀ ਤੇ ਇਹਨੂੰ ਮਾਰਤਾ। ਉਸ ਖਬਰ ਦੇ ਆਧਾਰ ਦੇ ਉੱਤੇ ਜਿਹੜੀ
ਭੜਕਾਇਆ ਜਾਂਦਾ ਜਿਹੜਾ ਉੱਥੇ ਵੱਡਾ ਭਾਈਚਾਰਾ ਉਹਨੂੰ। ਹੁਣ ਇੱਥੇ ਗੱਲ ਨਾਲ ਆਪਾਂ ਇੱਕ ਹੋਰ ਵੀ ਕਰ ਲਈਏ, ਜਿਹੜਾ ਵੱਡਾ ਭਾਈਚਾਰਾ ਉਹ ਹਿੰਦੂ ਸਮਾਜ ਨਾਲ ਜਾਂ ਹਿੰਦੂ ਧਰਮ ਨਾਲ ਸੰਬੰਧ ਰੱਖਦਾ, ਤੇ ਜਿਹੜਾ ਇਹ ਛੋਟਾ ਭਾਈਚਾਰਾ ਜਿਹੜਾ ਅੱਜ ਪੀੜਾਂ ਦੇ ਵਿੱਚ ਆ, ਉੱਕੀ ਭਾਈਚਾਰਾ, ਇਹ ਈਸਾਈ ਮਤ ਦਾ ਧਾਰਨੀ ਆ ਜੀ। ਇੱਕ ਇਹਦੇ ਵਿੱਚ ਇਹ ਆ। ਦੂਜੀ ਗੱਲ ਆ ਵੀ ਸੂਬੇ ਦੇ ਵਿੱਚ ਜਿਹੜੀ ਸਰਕਾਰ ਆ ਉਹ ਵੀ ਭਾਰਤੀ ਜਨਤਾ ਪਾਰਟੀ ਦੀ ਆ। ਭਾਰਤੀ ਜਨਤਾ ਪਾਰਟੀ ਵੱਲੋਂ ਜਾਂ ਕਹਿ ਲਓ BJP ਵੱਲੋਂ ਦੁਨੀਆਂ ਭਰ ਦੇ ਵਿੱਚ ਆਪਦੇ ਆਪ ਨੂੰ ਬਹੁਤ ਹੀ ਜ਼ਿਆਦਾ ਕਹਿ ਲਓ ਜਿਹੜੇ ਨਿਆਂ ਪਸੰਦ ਪ੍ਰਸ਼ਾਸਕ ਨੇ ਉਹਨਾਂ ਦੇ ਰੂਪ ਦੇ ਵਿੱਚ ਸਥਾਪਿਤ ਕਰਨ ਦੇ ਲਈ ਹਰ ਹੀਲਾ ਵਸੀਲਾ, ਹਰ ਮੀਡੀਆ, ਹਰ ਸੋਸ਼ਲ ਮੀਡੀਆ, ਹਰ ਤਰ੍ਹਾਂ ਦਾ ਪਲੇਟਫਾਰਮ ਵਰਤਿਆ ਜਾ ਰਿਹਾ, ਵੱਡਾ ਪੈਸਾ ਪ੍ਰਚਾਰ ਦੇ ਰੂਪ ਦੇ ਵਿੱਚ ਖਰਚਿਆ ਜਾ ਰਿਹਾ। 4 ਮਈ ਦੀ ਘਟਨਾ, 19 ਜੁਲਾਈ ਨੂੰ ਜਾ ਕੇ ਵੀਡੀਓ ਬਾਹਰ ਆਉਂਦੀ ਆ ਤੇ ਉਦੋਂ ਬਾਅਦ ਦੇ ਵਿੱਚ ਇਹ ਤੇ ਟਿੱਪਣੀ ਆਉਂਦੀ ਆ। ਇਹਦੇ ਵਿੱਚ ਜਿਹੜੀ ਹੋਰ ਗੱਲ ਤੁਹਾਨੂੰ ਮੈਂ ਯਾਦ ਕਰਾਉਣੀ ਚਾਹੁੰਦਾ ਵੀ 23 ਮਈ ਨੂੰ ਮੋਦੀ ਸਿਡਨੀ ਆਇਆ ਸੀ ਤੇ ਉਦੋਂ ਇਹ ਘਟਨਾ ਹੋ ਚੁੱਕੀ ਸੀ ਜੀ। ਪਰ ਜਿਹਨੂੰ ਇੱਕ ਸਫਲ ਜਿਹਦੇ ਕਹਿੰਦੇ, ਜਿਹਦੇ ਬਾਰੇ ਜਾਣੀ ਕਿ ਇਹ ਪ੍ਰਚਾਰਿਆ ਜਾਂਦਾ BJP ਵੱਲੋਂ ਤੇ ਗੋਦੀ ਮੀਡੀਆ ਵੱਲੋਂ ਵੀ ਕੋਈ ਵੀ ਗੱਲ ਅਜਿਹੀ ਨਹੀਂ ਜਿਹੜੀ ਮੋਦੀ ਤੋਂ ਜਾਂ ਅਮਿਤ ਸ਼ਾਹ ਤੋਂ ਜਿਹੜੇ ਉਹਦੇ ਗ੍ਰਹਿ ਮੰਤਰੀ ਨੇ ਕੋਈ ਲੁਕੀ ਰਹਿ ਸਕਦੀ ਆ। ਉਹਨਾਂ ਦੀ ਕਾਨੂੰਨ ਦੇ ਉੱਤੇ, ਉਹਨਾਂ ਦੀ ਮੁਲਕ ਦੇ ਉੱਤੇ, ਮੁਲਕ ਦੇ ਉੱਤੇ ਵੱਡੀ ਪਕੜਾ, ਤੇ ਜਿੱਥੇ ਸਰਕਾਰ ਵੀ ਸੂਬੇ ਦੇ ਵਿੱਚ ਉਹਨਾਂ ਦੀ ਆ ਜੀ, ਉੱਥੇ ਦੀ ਘਟਨਾ ਇਹ ਹੋ ਹੀ ਨਹੀਂ ਸਕਦਾ ਇਹਨਾਂ ਲੋਕਾਂ ਨੂੰ ਪਤਾ ਨਾ ਹੋਵੇ। ਪਰ ਕਹਿਣ ਤੋਂ ਭਾਵ ਉਹ ਤੇ ਗੱਲ ਨਹੀਂ ਕੀਤੀ ਗਈ, ਮੋਦੀ ਵੱਲੋਂ ਵੀ ਕੋਈ ਬਿਆਨ ਨਹੀਂ ਆਇਆ, ਅਮਿਤ ਸ਼ਾਹ ਵੱਲੋਂ ਵੀ ਕੋਈ ਬਿਆਨ ਨਹੀਂ ਆਇਆ, ਤੇ ਨਾ ਹੀ ਸੂਬੇ ਦੇ ਮੁੱਖ ਮੰਤਰੀ ਜਾਂ ਹੋਰ ਕਿਸੇ ਸਰਕਾਰੀ ਅਧਿਕਾਰੀ ਵੱਲੋਂ ਬਿਆਨ ਆਇਆ ਜੀ। ਹੁਣ ਤੁਸੀਂ ਇਸ ਘਟਨਾ ਨੂੰ ਜਦੋਂ ਇਹ ਦੇਖਦੇ ਹਾਂ ਵੀ ਕਿਸ ਤਰੀਕੇ ਦੇ ਨਾਲ ਭਾਈਚਾਰਿਆਂ ਦੇ ਵਿੱਚ ਖਲਾਰਾ ਵਧਾ ਕੇ ਜਾਂ ਪਾੜਾ ਵਧਾ ਕੇ, ਹਿੰਸਾ ਵਧਾ ਕੇ, ਉਹਨਾਂ ਦੀ ਆਸ ਵਿੱਚ ਹੀ ਮਾਰ ਧਾੜ ਕਰਾ ਕੇ ਭਾਰਤੀ ਜਨਤਾ ਪਾਰਟੀ ਵੱਲੋਂ ਆਪਦਾ ਰਾਜ ਸੀ ਜਿਹੜਾ ਏਜੰਡਾ ਵਾ ਉਹ ਵੇਚਿਆ ਜਾਂਦਾ ਜੀ। ਉੱਥੇ ਦਾ ਮੀਡੀਆ ਜਿਹੜਾ ਉਹਨੂੰ ਭਾਰਤੀ ਜਨਤਾ ਪਾਰਟੀ ਦੇ ਪ੍ਰਚਾਰ ਦੇ ਹਵਾਲੇ ਦੇ ਨਾਲ ਉਸ ਰੂਪ ਦੇ ਵਿੱਚ ਹੀ ਪ੍ਰਚਾਰਦਾ ਜਿਸ ਰੂਪ ਦੇ ਵਿੱਚ ਭਾਰਤੀ ਜਨਤਾ ਪਾਰਟੀ ਚਾਹੁੰਦੀ ਆ। ਇਹਦੇ ਉੱਤੇ ਤੁਸੀਂ ਕਿਵੇਂ ਆਪਦੀ ਜਿਹੜੀ ਤੁਹਾਡੇ ਕੀ ਵਿਚਾਰ ਨੇ ਮਾਮਲੇ ਦੇ ਉੱਤੇ? ਦੇਖੋ ਸਰਵਿੰਦਰ ਸਿੰਘ ਜੀ, ਆਪਾਂ ਥੋੜ੍ਹਾ ਜਿਹਾ ਜੇ ਪਿੱਛੇ ਜਾਈਏ, 1947 ਤੋਂ ਬਾਅਦ ਜਦੋਂ ਕੁਝ ਘੱਟ ਗਿਣਤੀਆਂ ਨੇ ਜਾਂ ਕੋਈ ਟ੍ਰਾਈਬਲ ਲੋਕਾਂ ਨੇ ਭਾਰਤ ਦੇ ਨਾਲ ਰਹਿਣ ਦਾ ਜਿਹੜਾ ਫੈਸਲਾ ਕਰ ਲਿਆ, ਕਿਉਂਕਿ 1947 ਤੋਂ ਪਹਿਲਾਂ ਉਹਨਾਂ ਨੂੰ ਬਹੁਤ ਸਾਰੇ ਝੂਠੇ ਵਾਅਦੇ ਜਿਹੜੇ ਕੀਤੇ ਗਏ ਸੀਗੇ ਉਹ ਤਾਂ ਨਹੀਂ ਪੂਰੇ ਹੋਏ। ਪਰ ਜੇ ਆਪਾਂ ਉਸ ਖਿੱਤੇ ਦੀ ਹੀ ਰਾਜਨੀਤੀ ਦੇਖੀਏ, ਕਿਉਂਕਿ ਡੈਮੋਕ੍ਰੇਸੀ ਦੇ ਵਿੱਚ ਜਿਹੜੀ ਆ ਉਹ ਜ਼ਿਆਦਾਤਰ ਨੰਬਰ ਗੇਮ ਚੱਲਦੀ ਆ, ਅਤੇ 1961 ਦੀ ਜਿਹੜੀ ਮਰਦਮਸ਼ੁਮਾਰੀ ਆ ਉਹਦੇ ਤਹਿਤ ਜੇ ਆਪਾਂ ਦੇਖੀਏ ਤਾਂ ਜਿਹੜਾ ਉੱਥੇ ਹਿੰਦੂ ਭਾਈਚਾਰਾ ਸੀਗਾ ਉਹ 62% ਸੀਗਾ ਮਨੀਪੁਰ ਦੇ ਵਿੱਚ। ਪਰ 2011 ਦੇ ਵਿੱਚ ਕਰੀਬ 50 ਸਾਲ ਬਾਅਦ ਜਿਹੜੀ ਮਰਦਮਸ਼ੁਮਾਰੀ ਹੁੰਦੀ ਆ ਜਾਂ ਉਹਦੇ ਜਿਹੜੇ ਅੰਕੜੇ ਨੇ ਉਹ ਘੱਟ ਕੇ 41% ਰਹਿ ਗਿਆ। ਉਹ 41% ਜਿਹੜੇ ਉਹ ਹਿੰਦੂ ਰਹਿ ਜਾਂਦੇ ਨੇ ਉੱਥੇ। ਪਰ ਜੇ ਦੂਜੇ ਪਾਸੇ ਦੇਖੀਏ ਉਸੇ ਹੀ ਸਟੇਟ ਦੇ ਵਿੱਚ ਜਿਹੜੇ ਕ੍ਰਿਸਚਨ ਨੇ ਉਹ 19% ਸੀਗੇ 1961 ਦੇ ਵਿੱਚ, ਅੱਜ ਤੋਂ ਕਰੀਬ 70 ਸਾਲ ਪਹਿਲਾਂ। ਪਰ 2011 ਤੱਕ ਆਉਂਦੇ ਉਹ 41% ਹੋ ਜਾਂਦੇ ਨੇ। ਤੋ ਇਹ ਜਿਹੜਾ ਇੱਕ ਅਖੰਡ ਭਾਰਤ ਜਾਂ ਜਿਹੜਾ ਹਿੰਦੂ ਤਵੀ ਜਿਹੜੀਆਂ ਸਰਕਾਰਾਂ ਨੇ ਇਹ ਜਿਹੜੇ ਅੰਕੜੇ ਵੀ ਉਹਨਾਂ ਵਾਸਤੇ ਬਹੁਤ ਮਾਇਨੇ ਰਖਾਉਂਦੇ ਨੇ ਕਿ ਹਿੰਦੂਆਂ ਦੀ ਜਿਹੜੀ ਗਿਣਤੀ ਆ ਉਹ ਘੱਟ ਰਹੀ ਆ ਉਹਨਾਂ ਸਟੇਟਾਂ ਦੇ ਵਿੱਚੋਂ, ਅਤੇ ਦੂਜੇ ਪਾਸੇ ਜਿਹੜੀ ਕ੍ਰਿਸਚਨ ਭਾਈਚਾਰਾ ਆ ਉਹਦੀ ਜਿਹੜੀ ਗਿਣਤੀ ਉਹ ਵੱਧ ਰਹੀ ਆ, ਕਿਉਂਕਿ ਉਹ ਜਿਹੜੀਆਂ ਸਟੇਟਾਂ ਹੈਗੀਆਂ ਨਾ ਬਾਰਡਰ ਸਟੇਟ ਆ, ਅਤੇ ਉੱਧਰਲੇ ਇਲਾਕਿਆਂ ਦੇ ਵਿੱਚ ਜਿੱਦਾਂ ਤੁਸੀਂ ਪਹਿਲਾਂ ਦੱਸਿਆ ਕਿ ਲੰਮੀ ਸਟਰਗਲ ਚੱਲ ਰਹੀ ਆ ਕਿ ਉਹਨਾਂ ਨੇ ਆਉਣ ਵਾਲੇ ਸਮੇਂ ਦੇ ਵਿੱਚ ਭਾਰਤ ਦੇ ਨਾਲ ਰਹਿਣਾ ਆ ਕਿ ਉਹਨਾਂ ਨੇ ਅਲੱਗ ਹੋਣਾ ਆ, ਉੱਤੋਂ ਚੀਨ ਦਾ ਅਤੇ ਇੱਧਰਲੇ ਪਾਸੇ ਬਰਮਾ ਦਾ ਵੀ ਜਿਹੜਾ ਹੈਗਾ ਪ੍ਰੈਸ਼ਰ ਹੈਗਾ। ਅਤੇ ਉਹਨਾਂ ਨੇ ਉਹਨਾਂ ਕੋਲ ਇੱਕ ਆਪਸ਼ਨ 1947 ਵਿੱਚ ਵੀ ਸੀਗੀ ਕਿ ਬਰਮਾ ਦੇ ਨਾਲ ਜਾਣ ਦੀ, ਪਰ ਉਹਨਾਂ ਨੇ ਇੱਧਰ ਆਉਣ ਦਾ ਜਿਹੜਾ ਫੈਸਲਾ ਕੀਤਾ। ਪਰ ਉਹ ਲੋਕ ਹੁਣ ਖੁਸ਼ ਨਹੀਂ ਹੈਗੇ, ਖਾਸ ਕਰਕੇ ਜਿਹੜੀਆਂ ਘੱਟ ਗਿਣਤੀਆਂ ਜਾਂ ਜਿਹੜੇ ਟ੍ਰਾਈਬਲ ਲੋਕ ਹੈਗੇ ਆ। ਤੋ ਇਸ ਕਰਕੇ ਇਹ ਇੱਕ ਮਾਨਸਿਕ ਤੌਰ ਦੇ ਉੱਤੇ ਉਹਨਾਂ ਲੋਕਾਂ ਨੂੰ ਤੋੜਨ ਵਾਸਤੇ ਇਹੋ ਜਿਹੀਆਂ ਘਟਨਾਵਾਂ ਉਸ ਖਿੱਤਿਆਂ ਦੇ ਵਿੱਚ ਵਾਰ ਵਾਰ ਕੀਤੀਆਂ ਜਾਂਦੀਆਂ ਨੇ। ਜੇ ਤੁਹਾਨੂੰ ਯਾਦ ਹੋਵੇ 2004 ਦੇ ਵਿੱਚ ਇਸੇ ਮਹੀਨੇ ਇੱਕ ਬੀਬੀ ਦੇ ਨਾਲ ਉੱਥੇ ਬਲਾਤਕਾਰ ਹੋਇਆ ਸੀਗਾ, ਜਿਹਦੇ ਕਰਕੇ ਉੱਥੇ ਇੱਕ ਪ੍ਰੋਟੈਸਟ ਵੀ ਹੋਇਆ ਸੀ ਜਿਹਨੂੰ ਮਦਰਸ ਪ੍ਰੋਟੈਸਟ ਕਿਹਾ ਜਾਂਦਾ ਆ। ਉਹ ਬਹੁਤ ਵੱਡੇ ਪੱਧਰ 'ਤੇ ਹੋਇਆ ਸੀਗਾ, ਪਰ ਉਹ ਜਿਹੜੇ ਪ੍ਰੋਟੈਸਟ ਨੂੰ ਦਬਾਉਣ ਵਾਸਤੇ ਉੱਥੇ ਜਿਹੜੀ ਸੀ ਭਾਰਤੀ ਫੌਜ ਵੱਲੋਂ ਬਹੁਤ ਜ਼ਿਆਦਾ ਜ਼ਬਰ ਕੀਤਾ ਗਿਆ ਕਿ ਜਿਹੜਾ ਉਹ ਬਲਾਤਕਾਰ ਹੋਇਆ ਵੀ ਸੀਗਾ। ਉਹ ਮਨੋਰਮਾ ਕਰਕੇ ਨਾਮ ਦੀ ਬੀਬੀ ਸੀਗੀ, ਇਸੇ ਮਹੀਨੇ 2004 ਦੇ ਵਿੱਚ ਉਹਦੇ ਨਾਲ ਉਹਨੂੰ ਘਰੋਂ ਚੁੱਕ ਕੇ ਲੈ ਕੇ ਜਾਇਆ ਗਿਆ ਅਸ਼ਾਮ ਰਾਈਫਲ ਵੱਲੋਂ, ਜਿਹੜੀ ਕਿ ਇੱਕ ਵੱਡੀ ਟੁਕੜੀ ਆ ਭਾਰਤੀ ਫੌਜ ਦੀ, ਤੇ ਉਹਦੇ ਅਰਧ ਸੁਰੱਖਿਆ ਦਸਤਾ ਵਾ ਜਿਵੇਂ ਆਪਾਂ ਜੀ ਹਾਂਜੀ ਸਰੋਤਿਆਂ ਲਈ ਸਮਝਾ ਦਈਏ, ਜਿਵੇਂ BSF ਤੇ
CRPF ਆ ਉਵੇਂ ਹੀ ਆਸਾਮ ਰਾਈਫਲ ਦਾ ਉਸੇ ਤਰ੍ਹਾਂ ਹਾਂਜੀ ਉਹ ਹੈਗੀ ਆ ਤੇ ਉੱਥੇ ਜਿਹੜਾ ਉਹ ਐਕਟ ਲਾਇਆ ਗਿਆ ਹੈਗਾ ਆ ਉਹਦੇ ਵਿੱਚ ਜਿਹੜਾ ਹੈਗਾ ਉਹ ਆਰਮਡ ਫੋਰਸ ਸਪੈਸ਼ਲ ਪਾਵਰ ਐਕਟ ਲਾਇਆ ਗਿਆ ਵਾ ਉਹਦੇ ਤਹਿਤ ਕਿਸੇ ਨੂੰ ਐਫਸਾ ਕਹਿੰਦੇ ਨੇ ਹਾਂਜੀ ਤੇ ਕਿਸੇ ਨੂੰ ਘਰੋਂ ਚੁੱਕ ਕੇ ਲੈ ਜਾਂਦੇ ਨੇ ਤੇ ਉਦੋਂ ਜਦੋਂ ਉਹਨੂੰ ਘਰੋਂ ਚੁੱਕ ਕੇ ਖੜਿਆ ਗਿਆ ਵਾ ਮਨੋਰਮਾ ਨਾਮ ਦੀ ਵਿੱਚ ਜਿਹੜੀ ਬੀਬੀ ਸੀਗੀ ਤੇ ਅਗਲੇ ਦਿਨ ਸਵੇਰੇ 3 ਵਜੇ ਉਹਦੀ ਲਾਸ਼ ਲੱਭਦੀ ਆ ਜਿਹਦੇ ਵਿੱਚ 17 ਗੋਲੀਆਂ ਵੱਜੀਆਂ ਹੋਈਆਂ ਸੀ ਤੇ ਨਾਲੇ ਉਹਨਾਂ ਬਲਾਤਕਾਰ ਹੋਇਆ ਹੋਇਆ ਸੀਗਾ ਉਹਦੇ ਹੀ ਤਹਿਤ ਬਾਅਦ ਵਿੱਚ ਉੱਥੇ ਪ੍ਰੋਟੈਸਟ ਹੋਇਆ ਉਹ ਪ੍ਰੋਟੈਸਟ ਦਾ ਵੀ ਕੋਈ ਬਾਅਦ ਵਿੱਚ ਸਿੱਟਾ ਨਹੀਂ ਨਿਕਲਿਆ ਭਾਵੇਂ ਕਿ ਉਹਨਾਂ ਨੇ ਕਿਹਾ ਸੀਗਾ ਕਿ ਆਰਮਡ ਫੋਰਸ ਸਪੈਸ਼ਲ ਪਾਵਰ ਐਕਟ ਜਿਹੜਾ ਉਹ ਹਟਾਇਆ ਜਾਵੇ ਪਰ ਉਹ ਟ੍ਰਾਈਬਲਸ ਨੂੰ ਕਾਬੂ ਕਰਨ ਵਾਸਤੇ ਹੀ ਉਹ ਐਕਟ ਲਾਏ ਗਏ ਨੇ ਉਹ ਐਕਟ ਇਸ ਕਰਕੇ ਲਾਏ ਗਏ ਨੇ ਵੀ ਜਿਹੜੀਆਂ ਘੱਟ ਗਿਣਤੀਆਂ ਨੇ ਜਾਂ ਇਹ ਟ੍ਰਾਈਬਲ ਨੇ ਉਹਨਾਂ ਨੂੰ ਦਬਾ ਕੇ ਰੱਖਣਾ ਆ ਅਤੇ ਉਹਨਾਂ ਨੂੰ ਆਪਣੇ ਅਨੁਸਾਰ ਢਾਲਣਾ ਆ ਅਤੇ ਉਹ ਐਕਟ ਦੇ ਕੀ ਹਟਾਉਣਾ ਸੀਗਾ ਜਿਹੜੇ ਉੱਥੋਂ ਦੇ ਜ਼ਾਲਮ ਅਫਸਰ ਨੇ ਜਾਂ ਜਿਹੜੇ ਇਹ ਟ੍ਰਾਈਬਲਸ ਦੇ ਉੱਤੇ ਜ਼ੁਲਮ ਕਰਦੇ ਨੇ ਜਿੱਦਾਂ ਇੱਕ ਆਈ ਜੀ ਕਲੂਰੀ ਆ ਬਹੁਤ ਵੱਡਾ ਉਹ ਇੱਕ ਬਿਜ਼ਨਸਮੈਨ ਵੀ ਆ ਅਤੇ ਉਹ ਆਈ ਜੀ ਇੰਸਪੈਕਟਰ ਜਨਰਲ ਵੀ ਆ ਉਹਨੂੰ ਮੋਦੀ ਸਪੈਸ਼ਲ ਮਿਲਦਾ ਆ ਬਾਅਦ 'ਚ ਜਾ ਕੇ ਉਸ ਖਿੱਤੇ ਦੇ ਵਿੱਚ ਉਹ ਐਕਟਿਵ ਹੈ ਬਹੁਤ ਜ਼ਿਆਦਾ ਇਸੇ ਤਰ੍ਹਾਂ ਅੰਕਿਤ ਗਾਰਗ ਆ ਜਿਹਨੂੰ 2010 ਅਕਤੂਬਰ ਦੇ ਵਿੱਚ ਬਹੁਤ ਵੱਡੇ ਜਿਹੜੇ ਆ ਭਾਰਤ ਦੇ ਜਿਹੜੇ ਆ ਅਵਾਰਡ ਆ ਉਹ ਦੇ ਕੇ ਸਨਮਾਨਿਤ ਕੀਤਾ ਜਾਂਦਾ ਆ ਇਹ ਸਾਰੇ ਲੋਕ ਸਿੱਧੇ ਤੌਰ 'ਤੇ ਜਿਹੜੇ ਟ੍ਰਾਈਬਲਸ ਲੋਕਾਂ ਨੂੰ ਉਸ ਖਿੱਤੇ ਦੇ ਵਿੱਚ ਜਿਹੜੀ ਘੱਟ ਗਿਣਤੀ ਆ ਉਹਨਾਂ ਨੂੰ ਦਬਾਉਣ ਵਿੱਚ ਜਿਹਨਾਂ ਦਾ ਬਹੁਤ ਵੱਡਾ ਹੱਥ ਆ ਸੋ ਇਸ ਤਰੀਕੇ ਦੇ ਨਾਲ ਇਹ ਸਾਰਾ ਕੁਝ ਉੱਥੇ ਵਾਪਰ ਰਿਹਾ ਆ ਪਰ ਕਿਉਂਕਿ ਇਹ ਹੋਣਾ ਤਾਂ ਪੰਜਾਬ ਦੇ ਵਿੱਚ ਵੀ ਇਵੇਂ ਹੀ ਸੀਗਾ ਲਗਾਤਾਰ ਜਿੱਦਾਂ ਪਰ ਜਿਹੜੀ ਖਾੜਕੂ ਸੰਘਰਸ਼ 'ਚ ਆਇਆ 1984 ਤੋਂ ਬਾਅਦ ਉਹਦੇ ਕਰਕੇ ਥੋੜ੍ਹਾ ਬਹੁਤ ਜਿਹੜਾ ਅੱਜ ਪੰਜਾਬ ਦੇ ਵਿੱਚ ਜਿਹੜਾ ਲਿਹਾਜ਼ ਹੋ ਰਿਹਾ ਉਹ ਇਸ ਕਰਕੇ ਹੋ ਰਿਹਾ ਕਿ ਉੱਥੇ ਇੱਕ ਵੱਡੀ ਸਟਰਗਲ ਲੜੀ ਗਈ ਆ ਆਰਮਡ ਸਟਰਗਲ ਜਿਹੜੀ ਲੜੀ ਗਈ ਆ ਜਾਂ ਕਹਿ ਲਓ ਵੀ ਜਿਹੜਾ ਉਹਨਾਂ ਨੂੰ ਖੌਫ ਪਿਆ ਹੋਇਆ ਇੱਕ ਜਾਂ 1984 ਦੇ ਵਿੱਚ ਨਵੰਬਰ 'ਚ ਹੋਇਆ ਉਹ ਸਾਰੇ ਕਿਤੇ ਹੋਣਾ ਸੀਗਾ ਉਹ ਲਗਾਤਾਰ ਹੋਣਾ ਸੀ ਪਰ ਕਿਉਂਕਿ ਜਿੱਦਾਂ ਲਲਿਤ ਮਾਕਨ ਜਾਂ ਅਰਜਨ ਦਾਸ ਵਰਗਿਆਂ ਨੂੰ ਜਦੋਂ ਸੋਧੇ ਲੱਗੇ ਆ ਫਿਰ ਸਿੱਖਾਂ ਨੇ ਥੋੜ੍ਹਾ ਜਿਹਾ ਸਿਰ ਚੁੱਕ ਕੇ ਜੀਣ ਦਾ ਜਿਹੜਾ ਆ ਉਹ ਫਿਰ ਦੁਬਾਰਾ ਹਿੰਮਤ ਕੀਤੀ ਆ ਸੋ ਇਹ ਜਿਹੜਾ ਹੈਗਾ ਆ ਕਿ ਇਹ ਹਿੰਦੂ ਤਵੀਆਂ ਨੇ ਆਪਣੇ ਅਨੁਸਾਰ ਉਹ ਟ੍ਰਾਈਬਲਸ ਨੂੰ ਢਾਲਣਾ ਚਾਹੁੰਦੇ ਨੇ ਕਿ ਉਹ ਆਪਣੀਆਂ ਰੋਹ ਰੀਤਾਂ ਜਿਹੜੀਆਂ ਉਹਨਾਂ ਦੀਆਂ ਹੈਗੀਆਂ ਨੇ ਹਜ਼ਾਰਾਂ ਸਾਲਾਂ ਤੋਂ ਉਹ ਛੱਡ ਦੇਣ ਅਤੇ ਉਹ ਸਾਡੇ ਅਨੁਸਾਰ ਹੀ ਚੱਲਣ ਇਹਦੀ ਇੱਕ ਹੋਰ ਐਗਜ਼ੈਂਪਲ ਮੈਂ ਦਿੰਦਾ ਹਾਂ ਕਿ ਜਿਹੜਾ ਉਹਨਾਂ ਨੇ ਇੱਕ ਇਹ ਬਣਾਇਆ ਹੋਇਆ ਆ ਇਹਨਾਂ ਨੂੰ ਹੈਂਡਲ ਕਰਨ ਵਾਸਤੇ ਇੱਕ ਵਣਵਾਸੀ ਮੰਡਲ ਬਣਾਇਆ ਹੋਇਆ ਉਹਦੇ ਉੱਤੇ ਵੀ ਬਹੁਤ ਸਾਰਾ ਵਿਵਾਦ ਹੋਇਆ ਸੀਗਾ ਪਿਛਲੇ ਸਮੇਂ ਦੇ ਵਿੱਚ ਅਤੇ ਵਣਵਾਸੀ ਉਹਨਾਂ ਨੇ ਨਾਮ ਇਹਨਾਂ ਨੂੰ ਦਿੱਤਾ ਹੋਇਆ ਜੰਗਲੀ ਲੋਕ ਹੁਣ ਵਣ ਦੇ ਵਿੱਚ ਜੰਗਲ ਜਿਹੜਾ ਵਣ ਨੂੰ ਜੰਗਲ ਨੂੰ ਵਣ ਕਹਿੰਦੇ ਨੇ ਉਹ RSS ਦਾ ਇੱਕ ਵਿੰਗ ਹੈਗਾ ਵਣਵਾਸੀ ਮੰਡਲ ਹੁਣ ਵਣ ਦੇ ਵਿੱਚ ਤਾਂ ਬਹੁਤ ਸਾਰੇ ਜੀਵ ਜੰਤੂ ਰਹਿੰਦੇ ਨੇ ਹੋਰ ਵੀ ਕਈ ਤਰ੍ਹਾਂ ਦੇ ਜਾਨਵਰ ਰਹਿੰਦੇ ਨੇ ਸੋ ਇਹਨਾਂ ਟ੍ਰਾਈਬਲਸ ਲੋਕਾਂ ਦੀ ਜਿਹੜੀ ਇੱਕ ਹੈਸ਼ੀਅਤ ਆ ਉਹ ਇੱਕ ਸਿਰਫ ਉਹਨਾਂ ਜਾਨਵਰਾਂ ਦੇ ਬਰਾਬਰ ਆ ਉਹਨਾਂ ਦੀ ਨਿਗਾਹ ਦੇ ਵਿੱਚ ਅਤੇ ਉੱਥੇ ਆਪਾਂ ਤੁਸੀਂ ਆਪੇ ਹਿਸਾਬ ਲਾ ਲਓ ਵੀ ਉਹਨਾਂ ਦੇ ਨਾਲ ਉਹ ਕਿਸ ਤਰ੍ਹਾਂ ਦਾ ਸਲੂਕ ਕਰਦੇ ਹੋ ਇਸ ਗੱਲ ਤੋਂ ਹੀ ਸਾਬਤ ਹੋ ਜਾਂਦਾ ਕਿ ਜਦੋਂ ਉਹਨਾਂ ਨੂੰ ਵਣਵਾਸੀ ਤੋਂ ਵੱਧ ਕੇ ਹੋਰ ਉਹ ਕੁਛ ਨਹੀਂ ਜਾਣਦੇ ਉਹਨਾਂ ਨੂੰ ਇਸ ਤਰੀਕੇ ਦੇ ਨਾਲ ਇਹ ਸਾਰਾ ਜਿਹੜੀਆਂ ਵਾ ਜਿਹੜੇ ਸਿਰ ਚੁੱਕ ਕੇ ਜੀਣਾ ਚਾਹੁੰਦੇ ਨੇ ਭਾਰਤ ਦੇ ਵਿੱਚ ਇਹ ਉਹਨਾਂ ਨੂੰ ਦਬਾਉਣ ਦੇ ਹੀ ਸਾਰੇ ਜਿਹੜੇ ਯਤਨ ਨੇ ਉਹਦੇ ਵਿੱਚ ਜਿਹੜਾ ਬਲਾਤਕਾਰ ਆ ਉਹ ਇੱਕ ਮਾਨਸਿਕ ਜਾਂ ਮਨੋਵਿਗਿਆਨਿਕ ਹਮਲਾ ਕਹਿ ਸਕਦੇ ਹਾਂ ਆਪਾਂ ਕਿ ਇਹ ਜਿਹੜਾ ਕਰ ਰਹੇ ਨੇ ਇਹ ਸਾਰਾ ਜਿਹੜਾ ਵਾ ਆਪਾਂ ਜਿੱਦਾਂ ਕਰੀਏ ਵੀ ਮੋਦੀ ਇੱਥੇ ਆਇਆ ਸੀ ਉਹਨੂੰ ਸਾਰਾ ਪਤਾ ਸੀਗਾ ਕਿਉਂਕਿ ਇਹ ਰਿਪੋਰਟ ਮਣੀਪੁਰ ਦੀ ਗਰਾਊਂਡ ਰਿਪੋਰਟ ਸੀਗੀ ਕਿ ਪੁਲਿਸ ਦੇ ਕੋਲੋਂ ਉਹ ਖੋਹ ਕੇ ਲੈ ਕੇ ਗਏ ਨੇ ਜਾਂ ਪੁਲਿਸ ਨੇ ਉਹਨਾਂ ਨੂੰ ਆਪੇ ਉਹਨਾਂ ਦੇ ਹਵਾਲੇ ਕੀਤਾ ਆ ਸੋ ਇਹ ਤਾਂ ਆਪਾਂ ਕਹਿ ਨਹੀਂ ਸਕਦੇ ਕਿ ਪੁਲਿਸ ਨੂੰ ਪਤਾ ਨਹੀਂ ਹੋਊਗਾ ਕਿਉਂਕਿ ਉਹਨਾਂ ਨੂੰ ਥਾਣੇ ਲਿਜਾਇਆ ਜਾ ਰਿਹਾ ਸੀਗਾ ਜਦੋਂ ਰਾਹ ਦੇ ਵਿੱਚ ਉਹਨਾਂ ਨੂੰ ਉਹ ਭੀੜ ਨੇ ਉਹਨਾਂ ਦੇ ਕੋਲੋਂ ਖੋਹ ਲਿਆ ਅਤੇ ਇਹ ਸਾਰਾ ਬਾਅਦ ਵਿੱਚ ਜਿਹੜੀ ਘਟਨਾਕ੍ਰਮ ਜਿਹੜੀ ਉਹ ਵਾਪਰੀ ਆ ਸੁਖਜੀਤ ਸਿੰਘ ਜੀ ਇੱਕ ਹੋਰ ਗੱਲ ਜਿਹੜੀ ਮੈਂ ਤੁਹਾਤੋਂ ਸਮਝਣੀ ਚਾਹੁੰਦਾ ਤੁਹਾਡੇ ਨਜ਼ਰੀਏ ਤੋਂ ਸਮਝਣੀ ਚਾਹੁੰਦਾ ਕਿਉਂਕਿ ਤੁਸੀਂ ਧਾਰਮਿਕ ਤੌਰ 'ਤੇ ਵੀ ਬਹੁਤ ਜ਼ਿਆਦਾ ਸਰਗਰਮ ਹੋ ਰਾਜਸੀ ਤੌਰ 'ਤੇ ਵੀ ਸਰਗਰਮ ਹੋ ਅਤੇ ਤੁਹਾਨੂੰ ਇਤਿਹਾਸ ਦੇ ਨਾਲ ਅਤੇ ਉਸ ਖਿੱਤੇ ਦੇ ਵਿਰਾਸਤ ਦੇ ਨਾਲ ਵੀ ਪੜ੍ਹਨ ਦਾ ਲਿਖਣ ਦਾ ਸ਼ੌਂਕ ਹੈ ਹਿੰਦੁਸਤਾਨ ਦੇ ਵਿੱਚ ਬਹੁ ਗਿਣਤੀ ਲੋਕ ਨੇ ਜਿਹੜੇ ਅੱਜ ਵੀ ਉਹ ਮੁੱਢਲੀਆਂ ਸਹੂਲਤਾਂ ਤੋਂ ਵਾਂਝੇ ਨੇ ਕਹਿਣ ਤੋਂ ਵੀ ਕੁੱਲੀ ਬੁੱਲੀ ਜੁੱਲੀ ਦਾ ਵੀ ਉਹਨਾਂ ਕੋਲ ਪੂਰਾ ਪ੍ਰਬੰਧ ਨਹੀਂ ਗਾ ਤੇ ਜਿਹੜੀ ਸੱਤਾ ਵਾ ਜਾਂ ਜੋ ਕਹਿ ਲਓ ਉੱਥੋਂ ਦਾ ਪ੍ਰਬੰਧ ਆ ਉਹ ਕੁਝ ਕੁ ਪ੍ਰਤੀਸ਼ਤ ਲੋਕਾਂ ਕੋਲ ਆ ਜਿਹਨਾਂ ਨੂੰ ਆਪਾਂ ਹਿੰਦੂ ਧਰਮ ਦੇ ਜਾਂ ਬ੍ਰਾਹਮਣ ਦੇ ਜੋ ਜਾਤ ਪਾਤ ਦਾ ਦਰਜਾ ਵਾ ਉਹਦੇ ਅਨੁਸਾਰ ਉੱਚ ਦਰਜੇ ਦੇ ਲੋਕ ਕਹਿੰਦੇ ਆ ਜੀ ਉਹਨਾਂ ਲੋਕਾਂ ਵੱਲੋਂ ਉਹੀ ਲੋਕ ਜਿਹੜੇ ਅੱਜ ਵੀ ਆਪਦੇ ਮੁੱਢਲੇ ਅਧਿਕਾਰਾਂ ਤੋਂ ਵਾਂਝੇ ਨੇ ਜਾਂ ਮੁੱਢਲੀਆਂ ਸਹੂਲਤਾਂ ਤੋਂ ਵਾਂਝੇ ਨੇ ਮੈਂ ਅਧਿਕਾਰਾਂ ਦੀ ਥਾਂ 'ਤੇ ਸਹੂਲਤਾਂ ਕਹਿ ਸਕਦਾ ਕਹਿ ਰਿਹਾ ਜੀ ਉਹ ਉਹਨਾਂ ਨੂੰ ਹੀ ਟੂਲ ਬਣਾ ਕੇ ਉੱਚ ਦਰਜੇ ਦੇ ਬ੍ਰਾਹਮਣ ਵੱਲੋਂ ਜਾਂ ਵਿਪਰਵਾਦ ਵੱਲੋਂ ਵਰਤਿਆ ਜਾਂਦਾ ਵਾ ਘੱਟ ਗਿਣਤੀਆਂ ਦੇ ਵਿਰੁੱਧ ਅਤੇ ਆਪਦੇ ਰਾਜਸੀ ਏਜੰਡੇ ਦੇ ਲਈ ਇਹਨੂੰ ਤੁਸੀਂ ਕਿਵੇਂ ਵੇਖਦੇ ਹੋ ਦੇਖੋ ਜਿਹੜੀ ਆ ਮਾਡਰਨ ਸਟੇਟ ਆ ਉਹ ਜਿਹੜੀਆਂ ਚੀਜ਼ਾਂ ਦੀ ਵਾਅਦੇ ਕਰਕੇ ਸੱਤਾ ਦੇ ਵਿੱਚ ਜਿਹੜੀਆਂ ਪਾਰਟੀਆਂ ਆਉਂਦੀਆਂ ਨੇ
ਉਹ ਜਿਹੜੀਆਂ ਮੁੱਢਲੀਆਂ ਚੀਜ਼ਾਂ ਕੀ ਹੈਗੀਆਂ ਨੇ, ਅਸੀਂ ਇੱਕ ਤੁਹਾਨੂੰ ਜਿਹੜੇ ਰੋਟੀ ਆ ਉਹਦੀ ਛੋਟੀ ਦੇਵਾਂਗੇ, ਮਕਾਨ ਦੇਵਾਂਗੇ, ਅਤੇ ਤੁਹਾਨੂੰ ਜਿਹੜੀ ਐਜੂਕੇਸ਼ਨ ਜਿਹੜੀ ਆ ਉਹ ਦੇਵਾਂਗੇ ਅਤੇ ਸੋਸ਼ਲ ਸਿਕਿਉਰਿਟੀ ਦੇਵਾਂਗੇ। ਇਹ ਸਾਰੀਆਂ ਚੀਜ਼ਾਂ ਤਾਂ ਜਿਹੜੀਆਂ ਸਿੱਖ ਨੇ ਉਹ ਕਈ ਸਦੀਆਂ ਤੋਂ ਪ੍ਰੋਵਾਈਡ ਕਰਦੇ ਆ ਰਹੇ ਨੇ। ਜੇ ਆਪਾਂ ਗੁਰੂ ਘਰ ਦੇ ਵਿੱਚ ਹੀ ਦੇਖ ਲਈਏ, ਉਹਦੇ ਵਿੱਚ ਇੱਥੇ ਲੰਗਰ ਵੀ ਹੈਗਾ, ਉੱਥੇ ਸ਼ਸਤਰ ਅਤੇ ਸ਼ਸਤਰਧਾਰੀ ਸਿੰਘ ਵੀ ਹੈਗੇ ਹੁੰਦੇ ਨੇ ਸੋਸ਼ਲ ਸਿਕਿਉਰਿਟੀ ਵਾਸਤੇ, ਉੱਥੇ ਸਰਾਂ ਵੀ ਹੈਗੀ ਆ ਰਹਿਣ ਵਾਸਤੇ ਜੇ ਕਿਸੇ ਲੋੜ ਪੈ ਜੇ ਤੇ, ਉੱਥੇ ਜਿਹੜਾ ਆ ਉਹ ਅਧਿਆਤਮਿਕ ਗਿਆਨ ਵਾਸਤੇ ਉੱਥੇ ਗੁਰਬਾਣੀ ਆ, ਕਥਾ ਆ, ਵਿਚਾਰਾਂ ਹੁੰਦੀਆਂ ਨੇ, ਕੀਰਤਨ ਹੁੰਦਾ ਆ, ਢਾਡੀ ਵਾਰਾਂ ਦੇ ਰਾਹੀਂ ਇਤਿਹਾਸ ਜਾਂ ਤਕਰੀਰਾਂ ਹੁੰਦੀਆਂ ਨੇ, ਅਤੇ ਇਹ ਸਾਰੀਆਂ ਚੀਜ਼ਾਂ ਤਾਂ ਸਿੱਖ ਔਲਰੇਡੀ ਪਹਿਲਾਂ ਹੀ ਕਰਦੇ ਆ ਰਹੇ ਨੇ। ਹੁਣ ਲੋੜ ਤਾਂ ਇਹ ਹੈਗੀ ਆ ਕਿ 1947 ਤੋਂ ਬਾਅਦ 1984 ਤੱਕ ਦਾ ਜਿਹੜਾ ਸਮਾਂ ਆ ਉਦੋਂ ਸਿੱਖਾਂ ਨੇ ਇੱਕ ਵੱਖਰੇ ਕਿਸਮ ਦੀ ਸਟਰਗਲ ਲੜੀ ਆ, ਉੱਥੇ ਵੱਧ ਅਧਿਕਾਰਾਂ ਦੀ ਗੱਲ ਹੋਈ ਜਾਂ ਆਪਣੇ, ਪਰ 1984 ਤੋਂ ਬਾਅਦ ਇੱਕ ਨਵਾਂ ਇਤਿਹਾਸ ਸ਼ੁਰੂ ਹੁੰਦਾ ਹੈ ਨਾ, ਜਾਂ ਟਰਨਿੰਗ ਪੁਆਇੰਟ ਆ ਸਿੱਖਾਂ ਦੀ ਮਾਡਰਨ ਸਿੱਖ ਹਿਸਟਰੀ ਦਾ। ਉਹਦੇ ਵਿੱਚ ਹੁਣ ਇਹ ਆ ਵੀ ਇੱਕ ਸਟਰਗਲ ਲੜੀ ਜਾ ਰਹੀ ਆ ਆਪਣੇ ਰਾਜ ਨੂੰ ਸਥਾਪਿਤ ਕਰਨ ਵਾਸਤੇ, ਉੱਥੇ ਸਾਨੂੰ ਜਿਹੜਾ ਹੈਗਾ ਉਹ ਜ਼ੋਰ ਦੇਣ ਦੀ ਲੋੜ ਆ, ਇੱਕ ਐਸਾ ਜਿਹਾ ਨਿਜ਼ਾਮ ਸਿਰਜਣ ਦੀ ਲੋੜ ਆ, ਇੱਕ ਇਹੋ ਜਿਹਾ ਰਾਖੀ ਪ੍ਰਬੰਧ ਸਿਰਜਣ ਦੀ ਲੋੜ ਆ ਜਿਹਦੇ ਵਿੱਚ ਆਪਾਂ ਸਾਰਿਆਂ ਨੂੰ ਵਿਸ਼ਵਾਸ ਵਿੱਚ ਲੈ ਸਕੀਏ ਕਿ ਜਿਹੜਾ ਅਸਲੀ ਰਾਜ ਦਾ ਜਿਹੜਾ ਸੰਕਲਪ ਆ, ਜਿਹੜਾ ਬੇਗਮਪੁਰਾ ਆ, ਉਹਦੇ ਵਿੱਚ ਹੀ ਇਹਨਾਂ ਸਾਰਿਆਂ ਦਾ ਹੀ ਉਧਾਰ ਹੋਣਾ ਆ। ਉਹਦੀਆਂ ਕੁਝ ਉਦਾਹਰਨਾਂ ਪਿਛਲੇ ਸਮੇਂ ਦੇ ਵਿੱਚ ਦੇਖਣ ਨੂੰ ਵੀ ਆਈਆਂ ਨੇ, ਜਿਵੇਂ ਕਿਸਾਨੀ ਸੰਘਰਸ਼ ਦੇ ਵਿੱਚ ਸਾਰਿਆਂ ਨੂੰ ਉੱਥੇ ਰਜਵੀਂ ਰੋਟੀ ਮਿਲਦੀ ਰਹੀ ਸਿੱਖਾਂ ਦੇ ਲੰਗਰਾਂ ਕਰਕੇ, ਉੱਥੇ ਬੱਚਿਆਂ ਨੂੰ ਪੜ੍ਹਾਉਣ ਦੀਆਂ ਆਪਣੇ ਕੋਲ ਕੁਝ ਵੀਡੀਓ ਤਸਵੀਰਾਂ ਵੀ ਆਈਆਂ ਨੇ, ਜਿਹੜੇ ਬੱਚਿਆਂ ਨੂੰ ਬ੍ਰਾਹਮਣ ਨੇ ਹਜ਼ਾਰਾਂ ਸਾਲਾਂ ਤੋਂ ਜਿਸ ਦਲਿਤ ਨੂੰ ਐਜੂਕੇਸ਼ਨ ਤੋਂ ਵਾਂਝੇ ਰੱਖਿਆ ਉਹਨਾਂ ਨੂੰ ਟਰਾਲੀਆਂ ਦੇ ਉੱਤੇ ਬਲੈਕ ਬੋਰਡ ਲਾ ਕੇ ਪੜ੍ਹਾਇਆ ਜਾ ਰਿਹਾ ਸੀਗਾ, ਆਪਣੇ ਸਿੱਖ ਭਾਈਚਾਰੇ ਦੇ ਆਪਣੇ ਜਿਹੜੇ ਉੱਥੇ ਗਏ ਸੀਗੇ, ਗਏ ਆਪਾਂ ਆਪਣੇ ਹੱਕਾਂ ਲਈ ਲੜਨਾ, ਪਰ ਉੱਥੇ ਵੀ ਇੱਕ ਰਾਜ ਦਾ ਮਾਡਲ ਪੇਸ਼ ਕੀਤਾ ਆ। ਇਸੇ ਤਰ੍ਹਾਂ ਹੁਣ ਆਪਾਂ ਦੇਖੀਏ 2019 'ਚ ਵੀ ਅਤੇ ਹੁਣ ਵੀ ਜਿਹੜੇ ਪੰਜਾਬ ਦੇ ਵਿੱਚ ਹੜ੍ਹ ਆਏ ਨੇ ਉਹਦੇ ਵਿੱਚ ਵੀ ਤੁਸੀਂ ਦੇਖੋ ਵੀ ਸਰਕਾਰ ਦੇ ਨਾਲੋਂ ਸਿੱਖ ਸੰਸਥਾਵਾਂ ਜਿਹੜੀਆਂ ਨੇ ਉਹ ਵੱਧ ਕੰਮ ਕਰ ਰਹੀਆਂ ਨੇ। ਇਹ ਇੱਕ ਆਪਣਾ ਰਾਜ ਦਾ ਮਾਡਲ ਆ ਅਤੇ ਵਾਰ ਵਾਰ ਸਿੱਖ ਉਹ ਰਾਜ ਦੇ ਮਾਡਲ ਨੂੰ ਅੱਗੇ ਰੱਖ ਰਹੇ ਨੇ। ਇਸੇ ਤਰ੍ਹਾਂ ਦਾ ਇਹ ਜਿਹੜਾ ਰਾਜ ਦੇ ਵਿੱਚ ਸਰਬੱਤ ਦਾ ਭਲਾ ਆ, ਹੁਣ ਸਰਬੱਤ ਦੇ ਭਲੇ ਦੇ ਵਿੱਚ ਸਾਰੀ ਕਾਇਨਾਤ ਹੀ ਆ ਜਾਂਦੀ ਆ, ਪਰ ਜੇ ਆਪਾਂ ਇਕੱਲੇ ਉਸ ਖਿੱਤੇ ਦੀ ਹੀ ਗੱਲ ਕਰੀਏ ਉੱਥੇ ਇੱਕੋ ਹੀ ਇੱਕ ਜਿਹੜੀ ਹੈਗੀ ਆ ਆਪਣਾ ਇੱਕ ਫਲਸਫਾ ਆ, ਜਿਹੜਾ ਸਿੱਖ ਫਲਸਫਾ ਆ ਉਹਦੇ ਵਿੱਚ ਹੀ ਮੈਨੂੰ ਲੱਗਦਾ ਹੈ ਵੀ ਸਾਰਿਆਂ ਦਾ ਹੱਲ ਆ। ਉਹਦੇ ਵਿੱਚ ਕੋਈ ਭੇਦਭਾਵ ਨਹੀਂ ਹੈਗਾ, ਉਹਦੇ ਵਿੱਚ ਕੋਈ ਕਿਸੇ ਨੂੰ ਦਬਾ ਕੇ ਰੱਖਣ ਦੀ ਜਿਹੜੀ ਗੱਲ ਨਹੀਂ ਹੈਗੀ। ਇਸੇ ਕਰਕੇ ਦਿੱਲੀ ਤਖ਼ਤ ਚਾਹੁੰਦਾ ਆ ਕਿ ਜਿੰਨੇ ਹੁਣ ਸਿੱਖਾਂ ਦੇ ਮਸਲੇ ਛੇੜ ਦਿੱਤੇ ਗਏ ਨੇ ਕਿਸਾਨੀ ਸੰਘਰਸ਼ ਤੋਂ ਬਾਅਦ, ਵੀ ਸਿੱਖ ਆਪਸ ਵਿੱਚ ਉਲਝੇ ਰਹਿਣ ਅਤੇ ਅਸੀਂ ਬਾਕੀ ਘੱਟ ਗਿਣਤੀਆਂ ਨੂੰ ਦਬਾ ਕੇ ਰੱਖੀਏ। ਇਹ ਇੱਕ ਬਹੁਤ ਵੱਡੀ ਜਿਹੜੀ ਆ ਆਪਣੀ ਗੱਲ ਆ। ਅਤੇ ਜਦੋਂ ਕੋਈ ਵੀ ਕੋਈ ਨੌਜਵਾਨ ਉੱਠਦਾ ਆ ਜਾਂ ਕੋਈ ਵੀ ਧਿਰ ਉੱਠਦੀ ਆ ਉਹਦੇ ਉੱਤੇ ਇਹੋ ਜਿਹਾ ਕੋਈ ਦਮਨ ਚੱਕਰ ਚਲਾਇਆ ਜਾਂਦਾ, ਜਿਵੇਂ ਮਾਰਚ ਦੇ ਮਹੀਨੇ ਦੇ ਵਿੱਚ ਸਿੱਖਾਂ ਨੂੰ ਡਰਾਉਣ ਵਾਸਤੇ ਉਹਨਾਂ ਨੇ ਇੱਕ ਦਮਨ ਚੱਕਰ ਚਲਾਇਆ ਅਤੇ ਸਿੱਖ ਨੌਜਵਾਨਾਂ ਨੂੰ ਅਸ਼ਾਮ ਦੇ ਵਿੱਚ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਭੇਜਿਆ ਹੋਇਆ। ਉਹ ਸਿਰਫ ਇੱਕ ਡਰਾਉਣ ਵਾਸਤੇ ਹੀ ਕੀਤਾ ਗਿਆ, ਉਹ ਕ੍ਰਾਈਮ ਤਾਂ ਕੋਈ ਵੀ ਨਹੀਂ ਸੀ ਕੀਤਾ ਉਹਨਾਂ ਨੇ, ਨਾ ਉਹਨਾਂ ਨੂੰ ਟੋਰਚਰ ਕੀਤਾ ਗਿਆ, ਉਹ ਸਿਰਫ ਇੱਕ ਡਰਾਉਣ ਵਾਸਤੇ ਹੀ ਜਿਹੜਾ ਉਹ ਭੈ, ਪਰ ਉਹਦਾ ਵੀ ਡਰ ਮੰਨਿਆ ਨਹੀਂ ਸਿੱਖਾਂ ਨੇ। ਇਹ ਇੱਕ ਵੱਡੀ ਗੱਲ ਹੋਈ ਆ ਅਤੇ ਸਿੱਖਾਂ ਦੇ ਵਿੱਚ ਏਕਤਾ ਵੀ ਹੋਈ ਆ। ਉਸ ਤੋਂ ਬਾਅਦ 'ਚ ਬਹੁਤ ਸਾਰੇ ਸਿੱਖਾਂ ਨੇ ਉਹਨਾਂ ਦੇ ਹੱਕ ਦੇ ਵਿੱਚ ਗੱਲ ਕੀਤੀ ਹੈ, ਜਿਹੜੇ ਉਹਨਾਂ ਦੇ ਧਿਰ ਦੇ ਨਾਲ ਸੰਬੰਧਿਤ ਨਹੀਂ ਵੀ ਸੀ ਉਹਨਾਂ ਨੇ ਵੀ ਉਹਨਾਂ ਦੇ ਹੱਕ ਦੀ ਗੱਲ ਕੀਤੀ ਤਾਂ ਅੱਜ ਵੀ ਕਰ ਰਹੇ ਨੇ। ਇਹ ਇੱਕ ਆਪਣੇ ਰਾਜ ਦਾ ਸੰਕਲਪ ਆ ਆਪਣੇ ਆਪ ਦੇ ਵਿੱਚ। ਹੁਣ ਗੱਲ ਇਹ ਆ ਕਿ ਜਿੱਦਾਂ ਮਿਸਲ ਕਾਲ ਵੱਡੇ ਘੱਲੂਘਾਰੇ ਤੋਂ ਬਾਅਦ 'ਚ 1765 ਤੋਂ ਲੈ ਕੇ 1799 ਤੱਕ ਇੱਕ ਰਾਖੀ ਪ੍ਰਬੰਧ ਸਿਰਜਿਆ ਗਿਆ ਸੀ, ਉਦੋਂ ਜਿਹੜੀਆਂ ਗੱਲਾਂ ਚੱਲ ਪਈਆਂ ਸੀ ਖਾਧਾ ਪੀਤਾ ਲਾਹੇ ਦਾ ਬਾਕੀ ਅਹਿਮਦ ਸ਼ਾਹੇ ਦਾ, ਉਸ ਇਸ ਵਿਚਾਰ ਨੂੰ ਸਿੱਖਾਂ ਨੇ ਤੋੜਿਆ ਆ ਅਤੇ ਅਬਦਾਲੀ ਦਾ ਮੂੰਹ ਮੁੜ ਕੇ ਇੱਕ ਆਮ ਆਵਾਮ ਵਾਸਤੇ ਇੱਕ ਰਾਖੀ ਪ੍ਰਬੰਧ ਸਿਰਜਿਆ ਜਿਹਦੇ ਵਿੱਚ ਉਹ ਹਰ ਤਰ੍ਹਾਂ ਮਹਿਸੂਸ ਕਰਦੇ ਸੀ। ਇਸ ਤਰੀਕੇ ਦਾ ਸਾਨੂੰ ਪ੍ਰਬੰਧ ਸਿਰਜਣਾ ਚਾਹੀਦਾ, ਆਪਣੀ ਕਪੈਸਿਟੀ ਬਿਲਡਿੰਗ ਦੇ ਉੱਤੇ ਸਾਨੂੰ ਜ਼ੋਰ ਲਾਉਣਾ ਚਾਹੀਦਾ। ਅਤੇ ਇੱਕ ਜਿਹੜੀ ਗੱਲ ਹੈਗੀ ਆ ਵੀ ਜਿੱਥੋਂ ਤੁਸੀਂ ਗੱਲ ਸ਼ੁਰੂ ਕੀਤੀ ਕਿ ਇਹ ਜਿਹੜਾ ਮਸਲਾ ਸਾਰਾ ਸ਼ੁਰੂ ਹੋਇਆ ਇੱਕ ਝੂਠੀ ਖਬਰ ਤੋਂ ਸ਼ੁਰੂ ਹੋਇਆ, ਇਹ ਸਾਨੂੰ ਜ਼ਰੂਰ ਧਿਆਨ ਦੇਣਾ ਚਾਹੀਦਾ ਵੀ ਕਿ ਝੂਠੀਆਂ ਖਬਰਾਂ ਕਿਸ ਕਿੱਡੇ ਕਿੱਡੇ ਵੱਡੇ ਜਿਹੜੇ ਨੇ ਮਸਲੇ ਖੜ੍ਹੇ ਕਰ ਦਿੰਦੀਆਂ ਨੇ। ਸੋਸ਼ਲ ਮੀਡੀਆ ਦੇ ਉੱਤੇ ਬਹੁਤ ਕੁਛ ਜਿਹੜਾ ਅੱਜ ਝੂਠ ਦਾ ਪ੍ਰਚਾਰ ਚੱਲ ਰਿਹਾ ਉਤੋਂ ਛੱਡ ਕੇ ਜ਼ਮੀਨੀ ਪੱਧਰ ਦੇ ਉੱਤੇ ਸਾਨੂੰ ਵੱਧ ਤੋਂ ਵੱਧ ਧਿਆਨ ਦੇਣਾ ਚਾਹੀਦਾ, ਇਹ ਇੱਕ ਹੱਲ ਹੈਗਾ। ਦੂਸਰਾ ਹੱਲ ਹੈਗਾ ਜਿਹੜਾ ਘੱਟ ਗਿਣਤੀਆਂ ਜਿਹੜੀਆਂ ਨੇ ਆਪਾਂ ਜੇ ਉਹਨਾਂ ਦੀ ਗੱਲ ਕਰੀਏ ਭਾਰਤ ਦੇ ਵਿੱਚ ਜਾਂ ਜਮੁਨਾ ਪਾਰ, ਇਹ ਹੁਣ ਤਿੰਨ ਚਾਰ ਚੀਜ਼ਾਂ ਹੈਗੀਆਂ ਨੇ ਸੁਰਿੰਦਰ ਸਿੰਘ ਜੀ। ਇੱਕ ਤਾਂ ਹੁੰਦਾ ਵੀ ਜਿਹੜਾ ਸੋਸ਼ਲ ਜਿਹੜੀ ਹੈਗੀ ਆ ਸਿਵਲ ਸੁਸਾਇਟੀ ਆ ਉਹਦੇ ਵੱਲੋਂ ਕੁਝ ਉਪਰਾਲੇ ਕੀਤੇ ਜਾਣ ਇਹੋ ਜਿਹੜੇ ਘਿਨਾਉਣੇ ਕ੍ਰਾਈਮ ਨੇ ਉਹਨਾਂ ਨੂੰ ਰੋਕਣ ਵਾਸਤੇ, ਪਰ ਉਹਦੇ ਵਿੱਚ ਆਪਾਂ ਦੇਖਿਆ ਕਿ ਉਹ ਤਾਂ ਆਪ ਇੱਕ ਭਾਈਚਾਰੇ ਨੇ ਜਿਹੜਾ ਵੱਧ ਗਿਣਤੀ 'ਚ ਉੱਥੇ ਉਹਨਾਂ ਨੇ ਕੁੱਕੀ ਭਾਈਚਾਰੇ ਦੇ ਉੱਤੇ ਇਹ ਜ਼ੁਲਮ ਕੀਤਾ ਆ। ਦੂਸਰਾ ਹੁੰਦਾ ਆ ਉੱਥੋਂ ਤਾਂ ਕੋਈ ਆਸ ਰੱਖੀ ਨਹੀਂ ਜਾ ਸਕਦੀ ਇਹੋ ਜਿਹੇ ਲੋਕਾਂ ਤੋਂ। ਦੂਸਰਾ ਹੈਗਾ ਵੀ ਜਿਹੜੀ ਪ੍ਰਸ਼ਾਸਨ ਆ ਜਾਂ ਐਡਮਿਨਿਸਟ੍ਰੇਸ਼ਨ ਆ
ਉਹ ਵਿੱਚ ਪੈ ਕੇ ਇਹ ਮਸਲਾ ਸਾਰਾ ਹੱਲ ਕਰੇ ਅਤੇ ਸਾਰਾ ਕੁਝ ਨੋਰਮਲਾਈਜ਼ ਕੀਤਾ ਜਾਵੇ। ਪਰ ਉਹ ਪ੍ਰਸ਼ਾਸਨ ਆਪ ਵਿੱਚ ਇਨਵੋਲਵ ਸੀਗਾ ਉਹਨਾਂ ਦੇ ਨਾਲ, ਹੈ ਨਾ। ਜਿੰਨੇ ਵੀ ਇੱਦਾਂ ਦੇ ਮਸਲੇ ਪਹਿਲਾਂ ਵੀ ਹੋਏ ਨੇ, ਪ੍ਰਸ਼ਾਸਨ ਹਰੇਕ ਥਾਂ ਦੇ ਉੱਤੇ ਸ਼ਾਮਲ ਆ, ਪ੍ਰਸ਼ਾਸਨ ਸ਼ਮੂਲੀਅਤ ਤੋਂ ਬਿਨਾਂ ਇੱਦਾਂ ਦੇ ਕੰਮ ਨਹੀਂ ਹੁੰਦੇ। ਨਹੀਂ ਬਿਲਕੁਲ। ਅਤੇ ਤੀਸਰੀ ਜਿਹੜੀ ਆਪਸ਼ਨ ਰਹਿ ਜਾਂਦੀ ਆ, ਜਿਹੜੀ ਪੀੜਿਤ ਧਿਰੇ ਆ ਉਹਨਾਂ ਨੂੰ ਹੀ ਆਪਣੇ ਹੱਕਾਂ ਵਾਸਤੇ, ਆਪਣੀ ਸੋਵਰਨਿਟੀ ਵਾਸਤੇ ਲੜਨਾ ਪੈਣਾ ਵਾ। ਉਹ ਉਹਨਾਂ ਨੂੰ ਦੇਖਣਾ ਪੈਣਾ ਕਿ ਉਹਨਾਂ ਦੀ ਕਿੰਨੀ ਕੁ ਕਪੈਸਿਟੀ ਹੈਗੀ ਆ, ਜੇ ਉਹਨਾਂ ਦੀ ਕਪੈਸਿਟੀ ਬਿਲਡ ਕਰਨ ਦੀ ਲੋੜ ਹੈ। ਕਿਉਂਕਿ ਜੇ 2004 ਦੇ ਵਿੱਚ ਇਸ ਤਰ੍ਹਾਂ ਦੀ ਘਟਨਾ ਵਾਪਰੀ ਸੀ ਅਤੇ 2023 ਦੇ ਵਿੱਚ ਇਹ ਫਿਰ ਦੁਬਾਰਾ ਵਾਪਰ ਰਹੀ ਆ, 19 ਸਾਲ ਦਾ ਜਿਹੜਾ ਸਮਾਂ ਆ, ਇਹਦਾ ਮਤਲਬ ਆ ਵੀ ਉਹਨਾਂ ਨੇ ਜਿਹੜੀ ਕੋਈ ਸਟਰਗਲ ਜਾਂ ਉੱਥੇ ਇਹੋ ਜਿਹਾ ਕੁਝ ਉਸ ਪੱਧਰ ਤਾਂ ਨਹੀਂ ਹੋਇਆ, ਇਸੇ ਕਰਕੇ ਇਹ ਘਟਨਾਵਾਂ ਵਾਰ ਵਾਰ ਵਾਪਰਦੀਆਂ ਨੇ। ਅਤੇ ਚੌਥਾ ਹੈਗਾ ਜਿਹੜੇ ਸਾਡੇ ਵਰਗੇ ਜਾਂ ਆਪਣੇ ਤੁਹਾਡੇ ਵਰਗੇ ਨੇ ਜਾਂ ਪੰਜਾਬ 'ਚ ਦੂਰ ਬੈਠੇ ਨੇ, ਉਹਨਾਂ ਨੂੰ ਵੀ ਆਵਾਜ਼ ਬੁਲੰਦ ਕਰਨ ਦੀ ਲੋੜ ਆ। ਜਿੱਡਾ ਤਿੱਖਾ ਪ੍ਰਤੀਕਰਮ ਆਉਣਾ ਚਾਹੀਦਾ ਸੀ ਸਾਰੀ ਦੁਨੀਆ ਦੇ ਵਿੱਚ ਇਹਦਾ, ਉਸ ਰੂਪ ਦੇ ਵਿੱਚ ਨਹੀਂ ਆਇਆ। ਕਿਉਂਕਿ ਇੰਨੀ ਵੱਡੀ ਆਬਾਦੀ ਵਾਲਾ ਮੁਲਕ ਹੋਵੇ, ਇਹਦੇ ਉੱਤੇ ਤਾਂ ਬਹੁਤ ਜ਼ਿਆਦਾ ਹੋਣਾ ਚਾਹੀਦਾ ਸੀਗਾ। ਪਰ ਇਹ ਵੀ ਇੱਕ ਦੁੱਖ ਦੀ ਗੱਲ ਆ ਵੀ ਆਪਾਂ ਨੂੰ ਇਹ ਵੀ ਗੱਲ ਸਮਝਣੀ ਚਾਹੀਦੀ ਵੀ ਜਿਹੜਾ ਮਨੀਪੁਰ ਦੇ ਵਿੱਚ ਹੋਇਆ, ਇਹ ਇੱਥੋਂ ਸਰਕਾਰ ਇਹ ਵੀ ਦੇਖ ਰਹੀ ਹੈ ਵੀ ਕਿੰਨੇ ਕੁ ਲੋਕ ਬੋਲਦੇ ਨੇ ਇਹਦੇ ਹੱਕ ਦੇ ਵਿੱਚ, ਇਹਦੇ ਵਿਰੋਧ ਕਿੰਨੇ ਕੁ ਲੋਕ ਕਰਦੇ ਨੇ, ਪੀੜਿਤ ਧਿਰ ਦੇ ਹੱਕ ਦੇ ਵਿੱਚ ਕਿੰਨੇ ਕੁ ਲੋਕ ਬੋਲਦੇ ਨੇ। ਉੱਥੋਂ ਹੀ ਫਿਰ ਉਹਨਾਂ ਨੇ ਬਾਕੀ ਭਾਰਤ ਦਾ ਜਿਹੜਾ ਭਵਿੱਖ ਤੈਅ ਹੁੰਦਾ ਆ। ਇਹ ਆਪਣੇ ਨਾਲ ਵੀ ਹੋ ਸਕਦਾ, 1984 'ਚ ਹੋਇਆ ਵੀ ਆ ਸਿੱਖਾਂ ਦੇ ਨਾਲ, ਜਦੋਂ ਕੋਈ ਨਹੀਂ ਬੋਲਿਆ ਇਹਦੇ ਨਾਲ ਫਿਰ ਬਾਕੀ ਸਾਰਿਆਂ ਨਾਲ ਹੋ ਰਿਹਾ। ਪਰ ਜਿਹੜੀ ਉੱਥੇ ਜਿਹੜੀ ਧਿਰ ਹੈਗੀ ਆ, ਉਹਨਾਂ ਨੂੰ ਇੱਕ ਆਮਡ ਸਟਰਗਲ ਹੀ ਇੱਕ ਰਾਹ ਉਹਨਾਂ ਕੋਲ ਬਚਦਾ ਆ। ਫਿਰ ਉਹ ਆ ਵੀ ਤੁਸੀਂ ਜੇ ਉਤਰਾਂ ਵੀ ਹਥਿਆਰ ਨਹੀਂ ਵੀ ਚੁੱਕੋਗੇ, ਉਹ ਤੁਹਾਨੂੰ ਮਾਰ ਤੇ ਵੈਸੇ ਵੀ ਰਹੇ ਨੇ, ਉਹਦੇ ਵਾਸਤੇ ਤਿਆਰੀ ਦੀ ਲੋੜ ਆ, ਉਹਦੇ ਵਾਸਤੇ ਉਹਨਾਂ ਨੂੰ ਕਪੈਸਿਟੀ ਬਿਲਡਿੰਗ ਦੀ ਲੋੜ ਹੈ। ਇਹ ਉਹਨਾਂ ਨੂੰ ਜਿਹੜਾ ਹੈਗਾ ਨਾ ਦੇਖਣਾ ਚਾਹੀਦਾ ਵੀ ਅਸੀਂ ਕੀ ਕਰ ਸਕਦੇ ਹਾਂ। ਕਿਉਂਕਿ ਜਿਹੜੀ ਸਿਵਲ ਸੁਸਾਇਟੀ ਆ ਅਤੇ ਐਡਮਿਨਿਸਟ੍ਰੇਸ਼ਨ ਆ, ਜਦੋਂ ਉਹ ਤੁਹਾਨੂੰ ਮਾਰਨ 'ਤੇ ਆ ਜੇ ਤਾਂ ਫਿਰ ਤੁਹਾਡੇ ਕੋਲ ਜਿਹੜੀ ਆ ਸੈਲਫ ਡਿਫੈਂਸ ਤੋਂ ਬਗੈਰ ਹੋਰ ਕੋਈ ਬੜਾ ਰਾਹ ਜਿਹੜਾ ਆਪਾਂ ਨੂੰ ਲੱਗਦਾ ਰਹਿ ਨਹੀਂ ਗਾ ਜਾਂਦਾ, ਹੈ ਨਾ। ਜਿਹਨੂੰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਬਹੁਤ ਸਪਸ਼ਟ ਲਿਖ ਦਿੱਤਾ ਹੋਇਆ, ਕਿਉਂ ਕਾਰਾ ਜਹਮਾ ਹੀਲ ਅਤੇ ਦਰ ਗੁਜਸਤ ਹਲਾਲ ਅਸਤ ਬੁੱਧਨ ਬਾਸ਼ ਮਸ਼ੀਰ ਦਸਤ, ਵੀ ਫਿਰ ਸਾਰੇ ਰਾਹ ਜਦੋਂ ਬੰਦ ਹੋ ਜਾਂਦੇ ਨੇ ਉਦੋਂ ਫਿਰ ਹਥਿਆਰ ਜਿਹੜੇ ਉਹ ਚੁੱਕਣੇ ਬਿਲਕੁਲ ਜਾਇਜ਼ ਨੇ। ਮੈਨੂੰ ਲੱਗਦਾ ਵੀ ਇੱਥੇ ਜਿਹੜੇ ਉਹਨਾਂ ਨੂੰ ਬਿਲਕੁਲ ਜਾਇਜ਼ ਹੈ ਕਿ ਉਹ ਹਥਿਆਰ ਜਿਹੜੇ ਹਥਿਆਰਬੰਦ ਸੰਘਰਸ਼ ਹੀ ਇੱਕ ਰਾਹ ਆ ਉਹਨਾਂ ਕੋਲ। ਦੇਖੋ ਗੱਲ ਇਸ ਤਰ੍ਹਾਂ, ਸੁਰਜੀਤ ਸਿੰਘ ਇਤਿਹਾਸ ਆ ਹਿੰਦੁਸਤਾਨ ਦਾ, ਕਿ ਹਿੰਦੁਸਤਾਨ ਦੇ ਅਦਾਲਤੀ ਪ੍ਰਬੰਧ ਨੇ, ਉੱਥੋਂ ਦੀ ਸਿਵਲ ਸੁਸਾਇਟੀ ਨੇ, ਉੱਥੋਂ ਦੇ ਪ੍ਰਸ਼ਾਸਨਿਕ ਢਾਂਚੇ ਨੇ ਜੀ। ਕਦੇ ਵੀ ਅਜਿਹੇ ਘੱਟ ਗਿਣਤੀ ਪੀੜਤਾਂ ਨੂੰ ਇਨਸਾਫ਼ ਨਹੀਂ ਦਿੱਤਾ, ਚਾਹੇ ਉਹ ਗੱਲ 84 ਦੀ ਹੋਵੇ, ਚਾਹੇ ਉਹ ਗੱਲ ਗੁਜਰਾਤ ਦੀ ਹੋਵੇ, ਚਾਹੇ ਉਹ ਗੱਲ ਕਠੂਆ ਦੀ ਹੋਵੇ, ਚਾਹੇ ਉਹ ਜਿਹੜੇ ਨੌਰਥ ਈਸਟ ਸਟੇਟਸ ਨੇ ਇਹਨਾਂ ਦੀ ਗੱਲ ਹੋਵੇ, ਤੇ ਚਾਹੇ ਕਿਤੇ ਕਬਾਇਲੀ ਇਲਾਕਿਆਂ ਦੇ ਵਿੱਚ ਜਿੱਥੇ ਜਿੱਥੇ ਵੀ ਅੱਜ ਦੀ ਤਰੀਕ ਦੇ ਵਿੱਚ ਇਹਨਾਂ ਨੂੰ ਆਪਾਂ ਕਹਿੰਦੇ ਹਾਂ ਮਾਓਵਾਦੀ ਸਰਕਾਰ ਬਣੇ, ਉਹਨਾਂ ਖਿੱਤਿਆਂ ਦੀ ਗੱਲ ਹੋਵੇ ਜੀ। ਜ਼ੁਲਮ ਜਿਹੜਾ ਵਾ ਹਮੇਸ਼ਾ ਸੱਤਾ ਵੱਲੋਂ ਕੀਤਾ ਜਾਂਦਾ ਵਾ, ਜਿਹੜੇ ਲੋਕ ਉਹਦੇ ਵਿਰੁੱਧ ਆਵਾਜ਼ ਉਠਾਉਂਦੇ ਨੇ, ਪਰ ਬੀਬੀਆਂ ਨੂੰ ਉਹਦਾ ਜਾਣੀ ਕਿ ਮੁੱਖ ਤੌਰ ਦੇ ਉੱਤੇ ਮਨੋਬਲ ਤੋੜਨ ਦਾ ਲਈ ਲੋਕਾਂ ਦੀ ਉਹਨਾਂ ਦੇ ਉੱਤੇ ਹਥਿਆਰ ਦੇ ਰੂਪ ਦੇ ਵਿੱਚ ਵਰਤਣ ਦੇ ਲਈ ਜਿਹੜੇ ਇੱਦਾਂ ਦੇ ਹਮਲੇ ਨੇ ਉਹ ਕੀਤੇ ਜਾਂਦੇ ਨੇ, ਤੇ ਸੱਤਾ ਦੀ ਭਾਗੀਦਾਰੀ ਤੋਂ ਬਿਨਾਂ ਇਹ ਹਮਲੇ ਨਹੀਂ ਹੁੰਦੇ। ਜੇ ਸੱਤਾ ਸਿੱਧੇ ਤੌਰ ਤੇ ਇਨਵੋਲਵ ਨਾ ਹੋਵੇ ਤਾਂ ਉਹਦੇ ਵੱਲੋਂ ਜਿਹੜੀ ਚੁੱਪੀ ਧਾਰੀ ਜਾਂਦੀ ਆ ਉਹ ਵੀ ਆਪਦੇ ਆਪ ਦੇ ਵਿੱਚ ਇੱਕ ਕਿਸਮ ਦੀ ਸਹਿਮਤੀ ਹੁੰਦੀ ਆ। ਇੱਕ ਪਾਸੇ ਉੱਥੇ ਅੱਜ ਦੀ ਤਰੀਕ ਦੇ ਵਿੱਚ ਇੱਦਾਂ ਦੀਆਂ ਘਟਨਾਵਾਂ ਜਿਹੜੀਆਂ ਨੇ ਉਹ ਹੋ ਰਹੀਆਂ ਨੇ ਤੇ ਲੋਕ ਆਵਾਜ਼ ਵੀ ਨਹੀਂ ਉਠਾ ਰਹੇ। ਦੂਜੇ ਪਾਸੇ ਸੌਦੇ ਸਾਧ ਵਰਗੇ ਬੰਦੇ ਨੇ ਜਿਹੜੇ ਬਲਾਤਕਾਰ ਦੇ ਕੇਸਾਂ ਦੇ ਵਿੱਚ ਅੰਦਰ ਨੇ ਤੇ ਹਰ ਤੀਏ ਦਿਨ ਪਰੋਲ ਲੈ ਕੇ ਮਹੀਨੇ ਦੀ ਬਾਹਰ ਆ ਜਾਂਦੇ ਨੇ ਜੀ। ਤੇ ਇੱਥੇ ਮੈਂ ਇੱਕ ਅਖੀਰ ਦੇ ਉੱਤੇ ਤੁਹਾਡੀ ਗੱਲਬਾਤ ਖਤਮ ਕਰਨ ਤੋਂ ਪਹਿਲਾਂ ਅਖੀਰ ਦੇ ਉੱਤੇ ਸਾਡੇ ਉਹਨਾਂ ਲੋਕਾਂ ਨੂੰ ਜ਼ਰੂਰ ਸਵਾਲ ਕਰਨਾ ਚਾਹੁੰਦਾ ਜਿਹੜੇ ਸਾਡੇ ਨਾਲ ਜੁੜੇ ਹੋਏ, ਕਹਿਣ ਤੋਂ ਬਾਅਦ ਪੰਜਾਬ ਨਾਲ ਜੁੜੇ ਹੋਏ ਜਾਂ ਸਿੱਖ ਪਰਿਵਾਰਾਂ ਦੇ ਨਾਲ ਜੁੜੇ ਹੋਏ ਪ੍ਰਵਾਸ ਦੇ ਵਿੱਚ ਬੈਠੇ ਨੇ, ਜਿਹੜੇ ਗਾਹੇ ਵਗਾਹੇ ਜਦੋਂ ਕਿਤੇ ਮੋਦੀ ਜਾਂ ਕਦੇ ਗਾਂਧੀ ਕੇ ਪਹਿਲੀਆਂ ਚਾਹੁੰਦੇ ਰਹੇ ਨੇ, ਜਦੋਂ ਉਹ ਸੱਤਾ ਦੀ ਨੁਮਾਇੰਦਗੀ ਕਰਦੇ ਅੱਜ ਦੀ ਤਰੀਕ 'ਚ ਮੋਦੀ ਕੇ ਕਰ ਰਹੇ ਨੇ, ਉਹਨਾਂ ਦਾ ਜਾ ਕੇ ਸਵਾਗਤ ਕਰਦੇ ਨੇ ਤੇ ਉਹਨਾਂ ਦੇ ਨਾਲ ਤਸਵੀਰਾਂ ਪਹੁੰਚੋ ਖਿਚਵਾਉਂਦੇ ਨੇ, ਉਹਨਾਂ ਨੂੰ ਜ਼ਰੂਰ ਅੱਜ ਆਪਦੇ ਆਪ ਨੂੰ ਸ਼ੀਸ਼ੇ 'ਚ ਦੇਖਣਾ ਚਾਹੀਦਾ ਕਿ ਉਹ ਕਿਹੜੇ ਵਿਅਕਤੀਆਂ ਦੇ ਨਾਲ ਖੜ ਕੇ ਉਹਨਾਂ ਦਾ ਮਾਣ ਸਨਮਾਨ ਕਰਦੇ ਰਹੇ ਨੇ ਜਾਂ ਹਿੱਸਾ ਬਣੇ ਨੇ ਜਿਨ੍ਹਾਂ ਨੇ ਆ ਕਰਮ ਕੀਤਾ ਜਾਂ ਅੱਕ ਕਰਮ ਕੀਤਾ ਤੇ ਇੱਕ ਕਰਮ ਹੋਣ ਦਿੱਤਾ। ਅਖੀਰ ਦੇ ਉੱਤੇ ਗੱਲ ਕਹਿਣੀ ਰਹਿ ਗਈ ਹੋਵੇ ਤਾਂ ਕਹਿ ਸਕਦੇ ਹੋ, ਫਿਰ ਆਪਾਂ ਫਤਿਹ ਬੁਲਾਉਂਦੇ ਹਾਂ ਜੀ। ਹਾਂਜੀ, ਨਹੀਂ ਇਹ ਬਹੁਤ ਵਧੀਆ ਤੁਸੀਂ ਨੁਕਤਾ ਰੱਖਿਆ ਵੀ ਵਿਦੇਸ਼ਾਂ ਦੇ ਵਿੱਚ ਸਾਡੀ, ਚਲੋ ਭਾਰਤ ਦੇ ਵਿੱਚ ਵੀ ਹੁਣ ਕੋਈ ਮਜਬੂਰੀ ਨਹੀਂ ਹੈਗੀ ਵੀ ਇਹੋ ਜਿਹੀ ਧਿਰ ਦੇ ਨਾਲ ਆਪਾਂ ਜਿਹੜੀ ਹੈਗੀ ਆ ਉਹਨਾਂ ਨੂੰ ਦੁਆ ਸਲਾਮ ਰੱਖੀਏ। ਕਿਉਂਕਿ ਜਿਹੜੀ ਸ਼ਰੇਆਮ ਹੀ ਹੁਣ ਮਰਨ 'ਤੇ ਆ ਗਏ ਹੋਏ ਨੇ, ਖਾਸ ਕਰਕੇ ਪਿਛਲੇ 10 ਸਾਲ ਤੋਂ ਜਾਂ 1947 ਤੋਂ ਬਾਅਦ ਹੀ, ਅਤੇ ਇਹ ਸਾਨੂੰ ਜ਼ਰੂਰ ਸੋਚਣਾ ਚਾਹੀਦਾ, ਆਪਣੇ ਸਵੇ ਪੜਚੋਲ ਜ਼ਰੂਰ ਕਰਨੀ ਚਾਹੀਦੀ ਆ ਵੀ ਅਖੀਰ ਆਪਾਂ ਸਾਰਿਆਂ ਨੇ ਹੀ ਉਸ ਦਰਗਾਹ ਦੇ ਵਿੱਚ ਜਾ ਕੇ ਜਵਾਬ ਦੇਈ ਹਾਂ ਆਪਾਂ, ਉੱਥੇ ਆਪਾਂ ਨੂੰ ਜਵਾਬ ਦੇਣਾ ਪੈਣਾ ਕਿ ਤੁਸੀਂ ਕੀ ਕਰਕੇ ਆਏ ਹਾਂ।
ਤੇ ਉੱਥੇ ਜਿਹੜਾ ਇਹ ਜ਼ਰੂਰ ਧਿਆਨ 'ਚ ਰੱਖਣਾ ਚਾਹੀਦਾ ਕਿ ਆਪਾਂ ਸਾਰੇ ਜਵਾਬਦੇਹੀ ਹਾਂ। ਕਈ ਵਾਰ ਮਨੁੱਖ ਨੂੰ ਲੱਗਦਾ ਹੁੰਦਾ ਕਿ ਮੈਂ ਕਿਸੇ ਨੂੰ ਜਵਾਬਦੇਹੀ ਨਹੀਂ ਹੈਗਾ, ਉਹ ਇੱਕ ਅਹੰਕਾਰ ਦਾ ਹੀ ਰੂਪ ਆ, ਪਰ ਐਸੀ ਗੱਲ ਨਹੀਂ ਹੈ। ਆਪਾਂ ਸਾਰਿਆਂ ਨੂੰ ਜਵਾਬ ਦੇਣਾ ਪੈਣਾ ਵੀ ਆਪਾਂ ਕੀ ਆਪਣੇ ਬਜ਼ੁਰਗਾਂ ਨੂੰ, ਆਪਣੇ ਸ਼ਹੀਦਾਂ ਨੂੰ ਤੇ ਆਪਣੇ ਗੁਰੂ ਸਾਹਿਬਾਂ ਨੂੰ ਮੂੰਹ ਦਿਖਾਉਣ ਦੇ ਲਾਇਕ ਹੈਗੇ ਹਾਂ। ਘੱਟੋ ਘੱਟ ਸਾਨੂੰ ਐਸੀਆਂ ਘਟਨਾਵਾਂ ਦਾ ਨਿਖੇਧੀ ਕਰਨੀ ਚਾਹੀਦੀ ਹੈ, ਵਿਰੋਧ ਕਰਨਾ ਚਾਹੀਦਾ, ਅਤੇ ਜਿਹੜੀ ਨਿਮਾਣੀ ਧਿਰ ਆ ਉਹਦੇ ਹੱਕ ਦੇ ਵਿੱਚ ਹਾਂ ਦਾ ਨਾਰਾ ਜ਼ਰੂਰ ਮਾਰਨਾ ਚਾਹੀਦਾ। ਇਹੀ ਸਾਡੇ ਗੁਰੂ ਸਾਹਿਬਾਂ ਨੇ ਸਿਖਾਇਆ, ਇਹੀ ਸਾਡੇ ਵੱਡੇ ਵਡੇਰੇ ਕਰਦੇ ਰਹੇ ਨੇ, ਇਸੇ ਰਾਹ 'ਤੇ ਸਾਨੂੰ ਜਿਹੜਾ ਆ ਉਹ ਚੱਲਣ ਦੀ ਲੋੜ ਹੈਗੀ ਆ। ਹਾਂਜੀ, ਸ਼ੁਕਰੀਆ ਸੁਰਜੀਤ ਸਿੰਘ ਜੀ, ਗੁਸਤਾਖੀ ਲਈ ਮਾਫ਼ੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਘਰ ਪੇਂਟ ਕਰਵਾਉਣਾ ਚਾਹੁੰਦੇ ਹੋ ਤਾਂ ਮੇਰੀ ਸਲਾਹ ਮੰਨੋ, ਪਾਬਲਾ ਪੇਂਟਿੰਗਸ ਤੋਂ ਕਰਵਾਓ, ਬੜਾ ਹੀ ਕਮਾਲ ਦਾ ਕੰਮ ਕਰਦੇ ਨੇ। ਇੰਟੀਰੀਅਰ, ਐਕਸਟੀਰੀਅਰ, ਫੀਚਰ ਵਾਲਸ, ਵਾਲਪੇਪਰਸ, ਫਲੋਰ ਪੇਂਟ ਅਤੇ ਰੂਫ ਪੇਂਟ, ਸਾਰਾ ਹੀ ਕੰਮ ਬੜੇ ਹੀ ਜਾਇਜ਼ ਪ੍ਰਾਈਸ ਦੇ ਉੱਤੇ ਕਰਨਗੇ। ਫ੍ਰੀ ਕੋਟ ਲਈ ਅੱਜ ਹੀ ਕਾਲ ਕਰੋ ਸੁਖਵਿੰਦਰ ਸਿੰਘ ਨੂੰ 0413-361-178 0413-361-178 ਪਾਬਲਾ ਪੇਂਟਿੰਗਸ। We are one of Australia's largest home builders, winning over 100 industry awards. With our upfront pricing and fixed price contracts, we are the best price guarantee. We provide our customers with high quality steel frame homes, solar hot waters, and the best premium Italian home appliances with over 17 month maintenance period. Our floor plans can be redesigned to suit your needs. We provide over 1500 customizable floor plans available online with pricing. So, jump on to Dixon Home website today or call us for more information. Singh Celebrant Weddings, Naming, Yaad Rakho, Singh Celebrant. ਬੁਕਿੰਗ ਲਈ ਮਨਪ੍ਰੀਤ ਸਿੰਘ ਨੂੰ ਕਾਲ ਕਰੋ 0423-359-279 Singh Celebrant. Singh Sweets Punjabi Restaurant Desi Kyo di Bani Shuddh Mithiai ਅਤੇ ਹਰ ਤਰ੍ਹਾਂ ਦੇ ਪੰਜਾਬੀ ਪਕਵਾਨਾਂ ਲਈ ਯਾਦ ਰੱਖੋ ਸਿੰਘ ਸਵੀਟਸ। ਇੱਕ ਵੇ ਜਾਂ ਡਾਈਨ ਇਨ ਕਰਨਾ ਹੋਵੇ ਹਮੇਸ਼ਾ ਖੁੱਲੀ ਪਾਰਕਿੰਗ ਮਿਲੇਗੀ। ਬਲਕ ਆਰਡਰ ਜਾਂ ਫੈਮਿਲੀ ਡਿਨਰ ਕਰਨਾ ਹੋਵੇ ਫੋਨ ਕਰੋ 0417-578-287 ਨੰਬਰ 5 ਕੁਨੈਕਟ ਰੋਡ ਪ੍ਰਗਨੀਨਾ ਪਾਲਮਸ ਰੋਡ ਅਤੇ ਡਹਰਟੀਜ਼ ਰੋਡ ਦੇ ਕਾਰਨਰ ਦੇ ਉੱਤੇ ਸਿੰਘ ਸਵੀਟਸ ਪੰਜਾਬੀ ਰੈਸਟੋਰੈਂਟ।